एक ओंकार सतनाम कर्ता पुरख निरपहो निर्वय अकाल मूरत अजूनी सैभं गुरु प्रसाद राजन मैं तू राजा कहिए पूमन मैं पूमा ठाकुर मैं ठकुराई तेरी कोमन सिर कोमा पिता मेरो बड़ो तनी अगम्मा उस्तत कवन करी जय करते पेख रह बिसम्मा पिता मेरो बड़ो तनी अगम्मा उस्तत कवन करी जय करते पेख रह बिसम्मा जुगो जुग अटल शब्द सतगुरु तन तन गुरु ग्रंथ साहिब जी गुरु पातशाह जी दी अजीम अपार बख्शिश शाम समय असी सत्संगत कर रहे हाँ ये दिहाड़े तवारीखी रंग विच इतिहास की उस महानतम घटना नूं अपने विच समा के बैठे ने जदों साहिब गुरु गोबिंद सिंह महाराज उन्हां दे जानों प्यारे सिख जानशीन उन्हां दे बच्चे उन्हां दे फरजिंद जिन्हां ने जामे शहादत पीती इहो दिन चल रहे ने जिथे जिथे नानक प्रस्तरां संगत मौजूद आ वह अपने गुरु बाबा जी दे इन्हां महान करतबां नूं महान कारनामिआं नूं याद कर रहे ने शहीदां नूं नमन हो रहे ने असीं वी उसे प्रथाए बीते कल ते अज ते जिवें अगे कोई दो जरूर समां बणेगा दीवान दे विच बात पावांगे अजे हुणे कीर्तनी सिंह आप जी नूं भाई साहब भाई नंद लाल जी दी मुकामी रचना दिच नासरो मनसूर गुरु गोबिंद सिंह हक राग अंजूर गुरु गोबिंद सिंह हक हक आगाह गुरु गोबिंद सिंह शाहे शहन शाह गुरु गोबिंद सिंह इहदी बात करदिआं होइआं इह गायन करदिआं होइआं कीर्तन दा समापन करके गए ने आपां इत्थों ही बात प्रारंभ करके जिथे कल समेटी सी उहनूं से अगे तोरदे हां जितने कि जी हाजिर हो एक बार मन बिरतियां एकागर करते हुए मैनू कुछ कहन की इजाजत बख्शनी कह देना जी वाहेगुरु जी का खालसा वाहेगुरु जी की फतेह। धन गुरु गोबिंद सिंह महाराज जिन्हां दी जिन्नी स्तुति की जाए उतनी ही थोड़ी है जिहड़ा ये बचन भी इत्थे गायन किया जा रहा सीगा कि ओ गुरु गोबिंद सिंह साहब जिहड़े नासरो मनसूर गुरु गोबिंद सिंह नासरो दा मतलब हुंदा है ना आसरा होण वाले नमाणे नताणे अधने लोक जिहदा दुनिया ते कोई आसरा नहीं उहदा आसरा गुरु गोबिंद सिंह साहब है नासरो मनसूर मनसूर कहिंदे ने बहुत सूरबीर ते समर्था रखण वाले ने कई बार हुंदा है कोई किसी दे हक दे विच खड़ना ते चाहुंदा है पर उहदे च इन्नी समर्था नहीं हुंदी ताकत नहीं हुंदी बंदा कई बार अपना मन जिहा मलाल करके बैठ जांदा है भी ओहो चित ते करदा आ भी इहदी बांह फड़ लईए इहदे हक च खड़ जाइए इहदे हक दी गल करिए पर इन्नी ताकत नहीं गी कि असीं इहदे वास्ते खड़ के ते उस चीज़ नूं रोक सकीए या बर्दाश्त कर सकीए पर भाई नंद लाल जी कहिंदे गुरु गोबिंद सिंह साहब मनसूर ने जिदे ओ हक च खड़दे ने लोहे दी तरह खड़ जांदे ने मतलब ही नहीं उहदा कोई वाल विंगा कर जाए सो इत्थों बात इह जिहड़ा एक एक पदा जिहड़ा है बहुत
ਕਮਾਲ ਹੈ ਜਿਹਦੀ ਬਾਤ ਕੀਤੀ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਇਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ ਇਹ ਵੀ ਸੱਚਾਈ ਹੈ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਇੱਕ ਰੂਪ ਨੇ ਇਜ਼ ਦੀ ਮਨਜ਼ੂਰ ਕਿਸੇ ਦੀ ਕੋਈ ਬਾਤ ਕੁਛ ਆਪਣੇ ਤੋਂ ਤਗੜੇ ਨੂੰ ਕੋਈ ਕਹਾਂਗੇ ਤਾਂ ਹੋ ਸਕਦਾ ਕੋਈ ਮੋੜ ਦੇ ਕੋਈ ਗੱਲ ਮੰਨੇ ਨਾ ਮੰਨੇ ਪਰ ਸੱਚ ਹੈ ਰੱਬ ਸਭ ਤੋਂ ਵੱਡਾ ਆ ਸਭ ਤੋਂ ਬੇਅੰਤ ਆ ਤੇ ਹੇ ਗੁਰੂ ਗੋਬਿੰਦ ਸਿੰਘ ਸਾਹਿਬ ਤੂੰ ਉਹ ਹਸਤੀ ਹੈ ਜਿਹਦੀ ਰੱਬ ਗੱਲ ਮੰਨਦਾ ਆ ਇਜ਼ ਦੀ ਮਨਜ਼ੂਰ ਜਿਹਦੀ ਰੱਬ ਤੇ ਦਰਬਾਰ ਤੇ ਜਾ ਕੇ ਮਨਜ਼ੂਰੀ ਹੁੰਦੀ ਹੈ ਜਿਹੜਾ ਰੱਬ ਦੇ ਦਰਬਾਰ ਤੋਂ ਹਰ ਗੱਲ ਮਨਜ਼ੂਰ ਕਰ ਲੈਂਦਾ ਐਸਾ ਗੁਰੂ ਗੋਬਿੰਦ ਸਿੰਘ ਸਾਹਿਬ ਖੈਰ ਜੇ ਅਸੀਂ ਇਹਨਾਂ ਪਦਿਆਂ ਦੀ ਬਾਤ ਕਰਦੇ ਰਹਾਂਗੇ ਤੇ ਮੇਰਾ ਨਹੀਂ ਖਿਆਲ ਕਿ ਕਿਸੇ ਕਮੀ ਹੈ ਕਿਸੇ ਰੂਪ ਦੇ ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹਸਤੀ ਹੈ ਬੀਤੇ ਕੱਲ੍ਹ ਵੀ ਅਸੀਂ ਬਾਤ ਕਰ ਰਹੇ ਸੀ ਮੁਸ਼ਕਲ ਇਹ ਬਣ ਗਈ ਕਿ ਐਸੀ ਹਸਤੀ ਨੂੰ ਸਤੁਤੀ ਕਰਨ ਵਾਸਤੇ ਲਫਜ਼ ਮੁੱਕ ਜਾਂਦੇ ਅਲਫਾਜ਼ ਮੁੱਕ ਜਾਂਦੇ ਮੈਂ ਤੇ ਕਨਿੰਗਮ ਨੂੰ ਕਈ ਵਾਰੀ ਕੋਟ ਕਰਦਾ ਹਾਂ ਤੇ ਜਦੋਂ ਆਪਣੀ ਇੰਗਲਿਸ਼ ਦੇ ਵਿੱਚੋਂ ਜਿਹੜੀ ਰਾਈਟਿੰਗ ਕੀਤੀ ਸੀ ਸਿੱਖ ਹਿਸਟਰੀ ਬਾਰੇ ਤੇ ਉਹਦੀ ਪ੍ਰੀ ਫੇਸ ਦੇ ਵਿੱਚ ਬੜੀ ਭੂਮਿਕਾ ਦੇ ਵਿੱਚ ਹੀ ਉਹ ਜਦੋਂ ਬਾਤ ਲਿਖਦਾ ਤੇ ਉਹ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਲਿਖਣਾ ਨਾਮੁਮਕਿਨ ਹੈ ਇੰਪੋਸੀਬਲ ਉਹ ਕਹਿੰਦਾ ਇਟਸ ਨੋਟ ਇੰਪੋਸੀਬਲ ਦੈਟ ਵੀ ਕੈਨ ਪੋਰਟਰੇਟ ਗੁਰੂ ਗੋਬਿੰਦ ਸਿੰਘ ਇਨ ਵਰਡਸ ਅਸੀਂ ਲਫਜ਼ਾਂ ਦੇ ਵਿੱਚ ਉਹਨਾਂ ਨੂੰ ਪੋਰਟਰੇਟ ਕਰ ਸਕੀਏ ਤੇ ਉਹਦਾ ਫਿਰ ਉਹ ਰੀਜ਼ਨ ਵੀ ਦਿੰਦਾ ਉਹ ਕਹਿੰਦਾ ਦੁਨੀਆਂ ਦੇ ਲੋਕੋ ਇਹ ਉਹ ਹਸਤੀ ਹੈ ਜਿਹਦੇ ਬਾਬਤ ਸ਼ਾਇਦ ਲਿਖਿਆ ਜਾ ਸਕੇ ਪਰ ਲਿਖਣ ਵਾਸਤੇ ਸਾਰੀ ਬਨਸਪਤੀ ਕਲਮ ਬਣਾਓਗੇ ਸਾਰੇ ਸਮੁੰਦਰਾਂ ਦੀ ਸ਼ਾਹੀ ਘੜੋਗੇ ਅਸਮਾਨਾਂ ਨੂੰ ਵਰਕੇ ਬਣਾਓਗੇ ਤਾਂ ਤੇ ਲਿਖੋਗੇ ਕੀ ਲਿਖੋਗੇ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਹਰ ਰੰਗ ਹਰ ਉਹਨਾਂ ਦੀ ਬਾਤ ਹਰ ਜੀਵਨ ਦਾ ਉਹਨਾਂ ਦਾ ਜਿਹੜਾ ਨਵਾਜਿਸ਼ ਹੈ ਇਸ ਕਾਇਨਾਤ ਵਿੱਚ ਮਨੁੱਖਾਂ ਨੂੰ ਉਹ ਆਪਣੇ ਆਪ ਦੇ ਵਿੱਚ ਲਾਸਾਨੀ ਹੈ ਆਪਾਂ ਬਾਤ ਪਾ ਰਹੇ ਸੀ ਉਸ ਧਰਮ ਦੇ ਪੇਸ਼ਵਾ ਦੀ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਉਹ ਮੌਜੂਦ ਨੇ ਤੇ ਫਿਰ ਜਿਵੇਂ ਦਾਨੇ ਲੋਕਾਂ ਦਾ ਬਚਨ ਆ ਨਾ ਕਿ ਕਈ ਵਾਰ ਸਾਰੇ ਕਸੂਰਵਾਰਾਂ ਦੇ ਵਿੱਚ ਗੁਨਾਹਾਂ ਨਾਲ ਭਰੇ ਹੋਏ ਲੋਕਾਂ ਦੇ ਵਿੱਚ ਕਿਸੇ ਦਾ ਸਭ ਤੋਂ ਵੱਡਾ ਗੁਨਾਹ ਬੇਕਸੂਰ ਹੋਣਾ ਵੀ ਹੁੰਦਾ ਇਸ ਖੁਦਗਰਜ਼ੀ ਨਾਲ ਭਰੀ ਹੋਈ ਦੁਨੀਆਂ ਦੇ ਵਿੱਚ ਕਿਸੇ ਦਾ ਬਿਲਕੁਲ ਖੁਦਾ ਪ੍ਰਸਤ ਹੋਣਾ ਇਹੀ ਗੁਨਾਹ ਬਣ ਜਾਂਦਾ ਜਿਹੜਾ ਖੁਦੀ ਲਈ ਮੰਗਦਾ ਹੀ ਕੁਝ ਨਹੀਂ ਜਿਹੜਾ ਖੁਦ ਨੂੰ ਹਾਜ਼ਰ ਹੀ ਨਹੀਂ ਕਰਦਾ ਈਵਨ ਇੱਥੋਂ ਤੱਕ ਵੀ ਹੈ ਜੇ ਅਸੀਂ ਆਪਣੇ ਬਾਪੂ ਦੇ ਬਾਬਤ ਹੀ ਬਾਤ ਪੜ੍ਹੀਏ ਮੇਰੇ ਆਉਣ ਤੋਂ ਪਹਿਲਾਂ ਉਹ ਰਾਗੀ ਵੀਰ ਕੁਝ ਪਦੇ ਵੀ ਗਾ ਰਹੇ ਸੀਗੇ ਜੇ ਜੀ ਖਾਲਸੇ ਦੀ ਵਡਿਆਈ ਦੇ ਵਿੱਚ ਬਾਤ ਹੋ ਰਹੀ ਸੀ ਤੇ ਉਹਦੇ 'ਚ ਅਸੀਂ ਦੇਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਸਜਾਇਆ ਤੇ ਐਸਾ ਖਾਲਸਾ ਸਜਾਇਆ ਐਸੀ ਕੌਮ ਸਜਾਈ ਜਿਹਨੇ ਥੋੜ੍ਹੇ ਜਿਹੇ ਸਮੇਂ ਧਰਤੀ ਦੇ ਪਟਲ 'ਤੇ ਉਹ ਮਾਣ ਮੱਤਾ ਇਤਿਹਾਸ ਸਿਰਜਿਆ ਜਿਹਦਾ ਕੋਈ ਸਾਨੀ ਨਹੀਂ ਹੋ ਸਕਦਾ ਤੇ ਜੇ ਕਿਸੇ ਨੇ ਇਹ ਵੀ ਕਿਹਾ ਨਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਕਮਾਲ ਕਰਤੀ ਜੇ ਇਹ ਜੈਸਾ ਤੁਸੀਂ ਖਾਲਸਾ ਬਣਾ ਦਿੱਤਾ ਜੈਸੇ ਤੁਸੀਂ ਆ ਅਦਨੇ ਨਮਾਣੇ ਰੁਲਦੇ ਫਿਰਦੇ ਲੋਕਾਂ ਨੂੰ ਮਾਣ ਦੀ ਜਗ੍ਹਾ ਤੇ ਲੈ ਆਉਂਦਾ ਹੈ ਇਹਨਾਂ ਨੂੰ ਦਲੇਰੀ ਬਹਾਦਰੀ ਤੇ ਦੁਨੀਆਂ ਦੇ ਵਿੱਚ ਸਭ ਤੋਂ ਕ੍ਰੀਜੀਅਸ ਤੇ ਬ੍ਰੇਵ ਲੋਕ ਬਣਾ ਕੇ ਜਿਹੜਾ ਹੈਗਾ ਸਥਾਪਿਤ ਕਰ ਦਿੱਤਾ ਹੈ ਤੇ ਬਾਬਾ ਜੀ ਦੇ ਬਚਨ ਅਸੀਂ ਪੜ੍ਹਦੇ ਹਾਂ ਆਪਣੇ ਹਿਸਟੋਰੀਕਲ ਰਾਈਟਿੰਗਸ ਦੇ ਵਿੱਚ ਜ਼ਿਕਰ ਇਹ ਮਿਲਦਾ ਹੈ ਕਿ ਸੱਚ ਇਹ ਹੈ ਮੈਂ ਕੁਝ ਨਹੀਂ ਕੀਤਾ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋਰ ਪਰੇ ਆਪ ਅੰਦਾਜ਼ਾ ਲਾਓ ਖੁਦੀ ਨੂੰ ਹਰ ਜਗ੍ਹਾ ਦੇ ਉੱਤੇ ਅੱਖੇ ਰੱਖਣ ਵਾਲੇ ਮੈਂ ਤੇ ਬਸ ਮੈਂ ਦੀ ਰੱਟ ਬੁਲਾਉਣ ਵਾਲੇ ਲੋਕਾਂ ਦੇ ਵਿੱਚ ਕੋਈ ਖੁਦਾ ਪ੍ਰਸਤਗੀ ਦੀ ਇਸ ਕਿਸਮ ਦੀ ਇੰਤਹਾ ਤੱਕ ਪਹੁੰਚ ਜਾਏ ਇਸ ਐਕਸਟ੍ਰੀਮ ਨੂੰ ਟੱਚ ਕਰ ਜਾਏ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਆ ਉਹ ਫਿਰ ਇਹਨਾਂ ਖੁਦਗਰਜਾਂ ਇਸ ਵਹਿਸ਼ੀ ਸਵਾਰਥੀ ਪਾਗਲਪਨ ਨਾਲ ਲਬਰੇਜ਼ ਹੋਏ ਲੋਕਾਂ ਨੂੰ ਕਿਵੇਂ ਪਸੰਦ ਆਏ ਤੇ ਖਾਸ ਕਰਕੇ ਜਦੋਂ ਉਹ ਲੋਕ ਸਟੈਬਲਿਸ਼ਮੈਂਟ ਦੇ ਵਿੱਚ ਹੁਕਮਰਾਨ ਹੋਣ ਰਾਜੇ ਹੋਣ ਬਾਦਸ਼ਾਹ ਹੋਣ ਸਤਾ ਹੋਏ ਫੌਜਾਂ ਹੋਣ ਸਮਰੱਥਾ ਹੋਏ ਕੋਲ ਉਹ ਕਹੇ ਕਿ ਇਹਨਾਂ ਅਦਨੇ ਨਮਾਣੇ ਨਤਾਣੇ ਲੋਕਾਂ ਨੂੰ ਕੋਈ ਸਾਡੇ ਜੰਗਲ ਤੋਂ ਛਡਾਏਗਾ ਕੋਈ ਸਾਡੇ ਤੋਂ ਇਹਨਾਂ ਨੂੰ ਆਜ਼ਾਦ ਕਰਾਏਗਾ ਕਿਵੇਂ ਹੋ ਸਕਦਾ ਹੈ ਇਹੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਗੁਨਾਹ ਹੈ ਹੋਰ ਕੀ ਗੁਨਾਹ ਹੈ ਹੋਰ ਤੇ ਤੁਸੀਂ ਤਵਾਰੀਖ ਸਾਰੀ ਪੜ੍ਹ ਕੇ ਵੇਖ ਲਵੋ ਈਵਨ ਰੰਗ ਇੱਕ ਤੋਂ ਬਾਅਦ ਇੱਕ ਰੰਗ ਹੈ ਤਵਾਰੀਖ ਦੇ ਵਿੱਚ ਪਿਆ ਹੋਇਆ ਮੈਂ ਇੱਕ ਛੋਟਾ ਜਿਹਾ ਵੇਰਵਾ ਹੋਰ ਇਹਦੇ ਨਾਲ ਦੇ ਦਿੰਦਾ ਵਾਂ ਇੱਕ ਵਾਰ ਹੁੰਦਾ ਇਹ ਹੈ ਕਿ ਬੱਸੀ ਪਠਾਣਾ ਦੇ ਜਿਹੜੇ ਇਹ ਖਾਸ ਕਰਕੇ ਨਵਾਬਜ਼ਾਦੇ ਸੀਗੇ ਅਤੇ ਇਹ ਵਿਗੜੈਲ ਸੀਗੇ ਬਹੁਤ ਜ਼ਿਆਦਾ ਲੋਕਾਂ ਨੂੰ ਤੰਗ ਕਰਦੇ ਸੀ ਬਹੁ ਬੇਟੀਆਂ ਦੀ ਇੱਜ਼ਤਾਂ ਲੁੱਟਦੇ ਸੀ ਇਹ ਸਭ ਰੋਜ਼ਮਰਰਾ ਦਾ ਉਹਨਾਂ ਦਾ ਇਹ ਰੋਜ਼ ਦਾ ਕਾਰਜ ਸੀਗਾ ਜਦੋਂ ਇਸ ਮਾਖੋਵਾਲ ਦੀ ਧਰਤੀ 'ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਨਗਰੀ ਵਸਾਈ ਮੁੜ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਗੱਦੀ ਆਸੀਨ ਹੋਏ
ਹੁਣ ਉਹਨਾਂ ਨੂੰ ਇਸ ਰੂਪ ਵਿੱਚ ਰੋਕ ਪਈ, ਹੌਲੀ ਹੌਲੀ ਕਰਕੇ ਠੱਲ ਪਈ ਇਸ ਰੂਪ ਤੋਂ ਜਿਹੜਾ ਹੈਗਾ ਉਹਨਾਂ ਨੂੰ, ਉਹਨਾਂ ਦੀ ਜਿਵੇਂ ਉਹ ਖੁੱਲ੍ਹੇਆਮ ਮਾਨਵਤਾ ਨੂੰ ਖਾਸ ਕਰਕੇ ਭਾਰਤੀ ਵਸਨੀਕਾਂ ਨੂੰ ਲੁੱਟਦੇ ਸੀਗੇ, ਤੇ ਉਹ ਸਾਰਾ ਹੁਣ ਬਚਾਅ ਹੋ ਗਿਆ ਉਹਨਾਂ ਲੋਕਾਂ ਦਾ। ਕਿਤੇ ਇੱਕ ਦਿਨ ਐਸਾ ਹੋਇਆ ਕਿ ਛੋਟਾ ਜਿਹਾ ਸਿੱਖਾਂ ਦਾ ਦਸਤਾ ਕਿਤੇ ਬਸੀ ਪਠਾਣਾ ਦੇ ਕੋਲੋਂ ਲੰਘ ਰਿਹਾ ਹੈ, ਤੇ ਬਸੀ ਪਠਾਣਾ ਦਾ ਜਿਹੜਾ ਹਾਕਮ ਆ ਉਹ ਆਪਣੀ ਬੇਗਮਾਂ ਦਾ ਜਿਹੜਾ ਹੈਗਾ ਹਰਮ ਦੇ ਕੁਝ ਡੋਲੇ ਲੈ ਕੇ ਇੱਕ ਵੱਡੀ ਫੌਜ ਦੀ ਟੁਕੜੀ ਨਾਲ ਵੀ ਉਸ ਵਕਤ ਉਹ ਵੀ ਕਿਤੇ ਉੱਥੋਂ ਗੁਜ਼ਰ ਰਿਹਾ। ਉਹਨੇ ਦੇਖਿਆ ਸਿੱਖਾਂ ਦੀ ਗਿਣਤੀ ਬੜੀ ਥੋੜੀ ਜੀ ਹੈ ਤੇ ਮੇਰੇ ਕੋਲ ਫੌਜ ਚੰਗੀ ਹੈ, ਕਿਉਂ ਨਾ ਇਹ ਕੰਮ ਕੀਤਾ ਜਾਏ, ਇਹਨਾਂ ਸਿੱਖਾਂ ਨੂੰ ਹੀ ਕਤਲ ਕੀਤਾ ਜਾਏ, ਇਹਨਾਂ ਨੂੰ ਜਿਹੜਾ ਹੈਗਾ ਕਿਸੇ ਤਰੀਕੇ ਦਾ ਨੁਕਸਾਨਿਆ ਜਾਏ, ਆਪਣੀ ਫੌਜ ਨੂੰ ਕਹਿੰਦਾ ਤਗੜੇ ਹੋ ਕੇ ਹੱਲਾ ਕਰੋ ਇਹਨਾਂ ਤੇ, ਇਹਨਾਂ ਨੂੰ ਜਿਹੜਾ ਹੈਗਾ ਲੋਹੇ ਦੇ ਚਣੇ ਚਬਾਓ, ਇਸ ਰੋਜ਼ ਸਾਡੀ ਜਿਹੜੀ ਆ ਅਸੀਂ ਜਿਹੜੀ ਲੁੱਟ ਖਸੁੱਟ ਕਰਦੇ ਸੀ ਉਹਨੂੰ ਸਾਰਿਆਂ ਨੂੰ ਰੋਕ ਪਾਈ ਹੈ ਇਹਨਾਂ ਨੇ। ਖੈਰ ਇਹ ਬਸੀ ਪਠਾਣਾ ਦੀ ਫੌਜ ਕਿਤੇ ਸਿੱਖਾਂ ਦੀ ਟੁਕੜੀ ਤੇ ਹੱਲਾ ਕਰਦੀ ਹੈ। ਸਿੱਖ ਗੁਰੂ ਵਰਸਾਈ ਉਹ ਜਮਾਤ ਆ ਜਿਹਨੂੰ ਗੁਰੂ ਸਾਹਿਬ ਨੇ ਆਪ ਟ੍ਰੇਨਡ ਕੀਤਾ, ਜਿਹਨੂੰ ਗੁਰੂ ਸਾਹਿਬ ਨੇ ਆਪ ਉਸ ਲੈਵਲ ਤੇ ਲਿਆਂਦਾ ਕਿ ਜਾਨ ਆਪਣੀ ਤਲੀ ਤੇ ਰੱਖ ਕੇ ਆਪਣੇ ਆਪ ਨੂੰ ਜਿਹੜਾ ਜੰਗ ਵਿੱਚ ਮੈਦਾਨ ਵਿੱਚ ਜੂਝਣ ਵਾਸਤੇ ਲੈ ਕੇ ਜਾਣਾ ਹੈਗਾ। ਜਿਵੇਂ ਹੱਲਾ ਹੁੰਦਾ ਹੈ, ਇਹ ਸਿੱਖ ਭਾਵੇਂ ਗਿਣਤੀ 'ਚ ਥੋੜ੍ਹੇ ਨੇ, ਦੋ ਪਲਾਂ ਦੇ ਵਿੱਚ ਜਿਹੜੇ ਬਸੀ ਪਠਾਣਾ ਦੇ ਤਨਖਾਹੀਏ ਫੌਜੀ ਸੀਗੇ ਉਹਨਾਂ ਦੇ ਪੈਰ ਖੁਦੇੜ ਦਿੰਦੇ ਨੇ। ਅਖੀਰੇ ਨਵਾਬ ਆਪ ਵੀ ਆਪਣੀਆਂ ਬੇਗਮਾਂ ਹਰਮਾਂ ਨੂੰ ਵਿੱਚ ਛੱਡ ਕੇ, ਵਿੱਚ ਹੀ ਕਹਾਰ ਜਿਹੜਾ ਸਭ ਕੁਝ ਉਹ ਛੱਡ ਪੱਟ ਕੇ ਤੇ ਦੌੜ ਜਾਂਦੇ ਨੇ। ਹੁਣ ਸਿੱਖ ਨੇ ਉਹਨਾਂ ਨੇ ਕਿਹਾ ਵੀ ਹੁਣ ਕੀ ਕੀਤਾ ਜਾਏ, ਇਹ ਔਰਤਾਂ ਨੇ ਤੇ ਇਹ ਇਹਨਾਂ ਦਾ ਕੀ ਕੀਤਾ ਜਾਏ। ਸਿੱਖਾਂ ਨੇ ਕਿਹਾ ਕੋਈ ਗੱਲ ਨਹੀਂ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਡੋਲਿਆਂ ਸਮੇਤ ਉਹਨਾਂ ਨੇ ਕਿਹਾ ਵੀ ਚਲੋ ਤੁਸੀਂ ਜਿਹੜਾ ਅਨੰਦਪੁਰ ਸਾਹਿਬ ਲੈ ਆਏ, ਲਿਆ ਕੇ ਤੇ ਉਹਨਾਂ ਨੂੰ ਇੱਕ ਜਗ੍ਹਾ ਤੇ ਬਿਠਾ ਦਿੱਤਾ ਬੜੇ ਇੱਜ਼ਤ ਮਾਨ ਸਤਿਕਾਰ ਦੇ ਨਾਲ। ਤਾਂ ਹੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਕਿਤੇ ਸਰਸਾ ਦੇ ਕੰਡੇ ਕਿਤੇ ਬਾਹਰ ਮੁਹਿੰਮ ਤੇ ਗਏ ਸੀ, ਵਾਪਸ ਆਏ ਤੇ ਆ ਕੇ ਦੇਖਿਆ ਮੁਸਲਮਾਨੀ ਲਿਬਾਸ ਵਿੱਚ ਔਰਤਾਂ ਬੈਠੀਆਂ ਨੇ। ਇਹ ਕੀ ਬਾਤ ਹੈ, ਕੀ ਮਾਜ਼ਰਾ ਆ, ਸਿੱਖਾਂ ਨੂੰ ਬੁਲਾਇਆ, ਆ ਕੀ ਮਾਜ਼ਰਾ ਹੈ ਭਾਈ? ਤੇ ਗੁਰੂ ਸਾਹਿਬ ਨੂੰ ਸਿੱਖਾਂ ਨੇ ਆ ਕੇ ਸਾਰੀ ਘਟਨਾ ਸੁਣਾਈ। ਮਹਾਰਾਜ ਆ ਬਾਤ ਹੋਈ, ਸਾਹਿਬ ਕਹਿੰਦੇ ਪਰ ਇੰਨੀ ਦੇਰ ਕਿਉਂ ਲਾਈ, ਇਹ ਔਰਤਾਂ ਸਤਿਕਾਰ ਦੇ ਨਾਲ ਤੁਸੀਂ ਇੱਥੇ ਕਿਉਂ ਲਾਏ, ਤੁਸੀਂ ਸਿੱਧੀਆਂ ਬਸੀ ਪਠਾਣਾ ਕਿਉਂ ਨਹੀਂ ਪਹੁੰਚਾ ਕੇ ਆਏ? ਤੇ ਉਹ ਕਹਿੰਦੇ ਮਹਾਰਾਜ ਪਹੁੰਚਾਣਾ ਤੇ ਸੀਗਾ, ਪਰ ਅਸੀਂ ਕਿਹਾ ਵੀ ਤੁਹਾਨੂੰ ਇੱਕ ਵਾਰੀ ਜ਼ਰੂਰ ਇਹਦੇ ਬਾਬਤ ਅਸੀਂ ਸੁਨੇਹਾ ਦੇ ਦਈਏ, ਕਿਉਂਕਿ ਅਸੀਂ ਤੇ ਹੱਲਾ ਕੀਤਾ ਨਹੀਂ, ਹੱਲਾ ਉਹਨਾਂ ਨੇ ਕੀਤਾ। ਅਸੀਂ ਤੇ ਮੁੜ ਕੇ ਜਦੋਂ ਆਪਣੀਆਂ ਜਿਹੜੇ ਨੇ ਹਥਿਆਰ ਸੂਦ ਕੀਤੇ ਤੇ ਉਹ ਦੌੜ ਗਏ, ਔਰਤਾਂ ਨੂੰ ਪਿੱਛੇ ਛੱਡ ਗਏ। ਫਿਰ ਉੱਥੇ ਜਦੋਂ ਬਾਤ ਹੋਈ, ਗੁਰੂ ਸਾਹਿਬ ਨੇ ਕਹਿਣਾ ਇੱਜ਼ਤ ਮਾਣ ਨਾਲ ਹੁਣ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਘਰ ਪਹੁੰਚਾ ਕੇ ਆਓ। ਉੱਥੇ ਫਿਰ ਸਾਡੇ ਗ੍ਰੰਥਾਂ 'ਚ ਕੁਝ ਬਚਨ ਨੇ, ਉਹ ਬਚਨ ਕੁਝ ਇਹ ਨੇ ਕਿ ਸਿੱਖ ਗੁਰੂ ਸਾਹਿਬ ਨੂੰ ਬੜੇ ਇੱਕ ਜਿਹਨੂੰ ਕਿਹਾ ਜਾਏ ਬੜੇ ਕਿਊਰੀਅਸ ਲੈਵਲ ਨਾਲ ਇਹ ਬਾਤ ਪੁੱਛਦੇ ਨੇ, ਬਾਬਾ ਜੀ ਸਗਲ ਤੁਰਕ ਪੁੰਗਵੈ ਹਿੰਦਵਾਨੀ, ਸਾਰੇ ਤੁਰਕ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਦੀ ਇੱਜ਼ਤ ਲੁੱਟਦੇ, ਇਹ ਸਭ ਜਿਹੜੀ ਹੈ ਇਸ ਰੂਪ ਦੇ ਵਿੱਚ ਜਿਹੜਾ ਹੈਗਾ ਹਾਲਾਤ ਕਰਦੇ, ਤੇ ਅਸੀਂ ਈਵਨ ਇੱਥੋਂ ਤੱਕ ਹੈ ਕਿ ਸਿਰਫ ਅਸੀਂ ਉੱਥੋਂ ਉਹਨਾਂ ਨੂੰ ਸੇਫਟੀ ਦੇ ਨਾਲ ਉਠਾ ਕੇ ਇੱਥੇ ਅਨੰਦਪੁਰ ਸਾਹਿਬ ਲੈ ਆਏ ਹਾਂ ਤੇ ਤੁਸੀਂ ਸਾਨੂੰ ਇੰਨੇ 'ਚ ਹੀ ਵਰਜਿਆ, ਤੇ ਸਾਨੂੰ ਇਹ ਵੀ ਪਤਾ ਹੈ ਇਹ ਸਾਡੇ ਧਰਮ ਸ਼ਾਸਤਰਾਂ ਦਾ ਸੰਦੇਸ਼ ਹੈ, ਪਰ ਬੇਟੀ ਕੋ ਬੇਟੀ ਜਾਨਾ ਹੈ, ਪਰ ਇਸਤਰੀ ਕੋ ਮਾਤ ਬਖਾਨਾ ਹੈ, ਇਹ ਸਾਡਾ ਸੰਦੇਸ਼ ਆ, ਇਹ ਕਿਰਦਾਰ ਦੀ ਉੱਚਮਤਾ ਤੇ ਸੁੱਚਮਤਾ ਹੈ। ਐਵੇਂ ਦੇਖੋ ਕਈ ਵਾਰ ਇਹ ਹੁੰਦੀ ਹੈ ਚੀਜ਼, ਮੈਂ ਇੱਥੇ ਸਾਡੇ ਬੱਚੇ ਕੁਝ ਵਾਇਲੈਂਸ ਵਗੈਰਾ ਦੇ ਵਿੱਚ ਕਿਤੇ ਨਾ ਕਿਤੇ ਇਨਵੋਲਵ ਹੋ ਜਾਂਦੇ, ਸਰੀ ਸਾਈਡ ਤੇ ਵੀ ਅੱਜ ਕੱਲ੍ਹ ਇੱਥੇ ਵੀ ਤੁਹਾਨੂੰ ਪਤਾ ਕਾਫੀ ਚੱਲ ਰਿਹਾ ਹੈਗਾ, ਸਕੂਲਾਂ ਦੇ ਵਿੱਚ ਗੈਂਗ ਬਣ ਰਹੇ ਆ ਇਹੋ ਜਿਹੇ ਇਸ ਤਰੀਕੇ ਦੇ ਨਾਲ, ਯੰਗ ਫੈਂਡਰ ਕੁਝ ਬੱਚਿਆਂ ਦੇ ਨਾਲ ਮੈਂ ਕੁਝ ਸਮੇਂ ਤੋਂ ਕੰਮ ਕਰ ਰਿਹਾ, ਤੇ ਇੱਕ ਦੋ ਵਾਰ ਮੈਨੂੰ ਯਾਦ ਆ ਇੱਕ ਵਾਰੀ ਉੱਥੇ ਜਿਹੜਾ ਹੈਗਾ ਛੋਟਾ ਜਿਹਾ ਬੱਚਾ ਆ, ਉਮਰ ਵੀ ਅਜੇ ਮੇਰੇ ਖਿਆਲ 'ਚ 17 ਨਹੀਂ ਟੱਪਿਆ ਹੋਣਾ, ਤੇ ਮੈਂ ਉਹਦੇ ਨਾਲ ਇੰਟਰੈਕਸ਼ਨ ਕਰ ਰਿਹਾ ਤੇ ਮੈਨੂੰ ਮੁੜ ਕੇ ਪਤਾ ਲੱਗਾ ਕਿਸੇ ਆਪਣੇ ਪਰਿਵਾਰਾਂ 'ਚੋਂ ਬੱਚਾ ਹੈਗਾ, ਤੇ ਉਹ ਗਨ ਵਗੈਰਾ ਫੜੀ ਗਈ ਉਹਦੇ ਕੋਲੋਂ ਤੇ ਬੜੇ ਵੱਡੇ ਚਾਰਜਸ ਲੱਗ ਗਏ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਓਏ ਆਹ ਕੰਮ ਕਰਨ ਵਾਲਾ ਸੀ, ਤੇਰੇ ਕੰਨ ਹੇਠ ਦੋ ਲਾਈਆਂ ਜਾਣ, ਤੈਨੂੰ ਸੰਗ ਆਉਂਦੀ ਥੋੜੀ ਬਹੁਤੀ, ਇਹ ਕਿਹੜਾ ਕੰਮ ਫੜ ਲਿਆ ਤੂੰ? ਤੇ ਉਹ ਮੈਨੂੰ ਜਵਾਬ ਇਹ ਦੇ ਰਿਹਾ ਅੱਗੋਂ, ਕਹਿੰਦਾ ਯੂ ਨੋ ਵੀਰ ਜੀ ਅਸੀਂ ਸਿੱਖ ਹੁੰਦੇ ਹਾਂ ਸੂਰਮੇ, ਇਸ ਕਰਕੇ ਦੈਟਸ ਅਵਰ ਰਾਈਟ। ਮੈਂ ਕਿਹਾ ਤੈਨੂੰ ਹਯਾ ਆਉਣੀ ਚਾਹੀਦੀ ਹੈ, ਤੈਨੂੰ ਪਤਾ ਵੀ ਹੈ ਕਿ ਸਿੱਖ ਦਾ ਮਤਲਬ ਕੀ ਹੁੰਦਾ, ਸੂਰਮੇ ਦਾ ਮਤਲਬ ਕੀ ਹੁੰਦਾ, ਜੇ ਇਹ ਇਹੋ ਜਿਹੇ ਕੰਮ ਗੁਰੂ ਸਾਹਿਬ ਨੇ ਇਹ ਸਿਖਾਇਆ। ਗੁਰੂ ਸਾਹਿਬ ਤੇ ਸਿੱਖੀ ਦਾ ਜਿਹੜਾ ਰੰਗ ਆ ਉਹ ਬਹੁਤ ਵੱਡਾ ਆ, ਆਉਂਦੇ ਦਿਨਾਂ 'ਚ ਬੜੀ ਡਿਟੇਲ 'ਚ ਬਾਤ ਕਰਾਂਗੇ, ਪਰ ਫਿਰ ਮੈਂ ਇੱਕ ਵਾਰੀ ਫਿਰ ਬਾਤ ਕਹਿ ਦਿੰਦਾ ਵਾਂ ਕਿ ਸਿੱਖਸ ਆਰ ਨੋਟ ਫਾਈਟਰ, ਨੋ, ਸਿੱਖਾਂ ਨੂੰ ਗੁਰੂ ਸਾਹਿਬ ਨੇ ਲੜਾਕੇ ਨਹੀਂ ਬਣਾਇਆ, ਗੁਰੂ ਸਾਹਿਬ ਨੇ ਸਿੱਖਾਂ ਨੂੰ ਵਾਰੀਅਰਸ ਬਣਾਇਆ, ਯੋਧੇ ਬਣਾਇਆ। ਫਾਈਟਰਸ ਉਹ ਹੁੰਦੇ ਨੇ ਜਿਹੜੇ ਹਰ ਵਕਤ ਬਾਹਾਂ ਦੀਆਂ ਸਲੀਮਾਂ ਖੋਲ ਕੇ ਤੇ ਚੜਾ ਕੇ ਬਾਹਾਂ ਕਹਿੰਦੇ ਨੇ ਆ ਲੜ ਮੇਰੇ ਨਾਲ, ਇਹ ਨਹੀਂ, ਇਹ ਕੋਈ ਇਨਸਾਨੀਅਤ ਨਹੀਂ ਹੈ।
ਬੰਦੇ ਦੇ ਵਿੱਚ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ, ਬੰਦੇ ਦੇ ਵਿੱਚ ਇਹ ਜਜ਼ਬਾ ਹੋਣਾ ਚਾਹੀਦਾ। ਮਾੜੀ ਮਾੜੀ ਗੱਲ ਤੇ ਵੱਧਦਿਆਂ ਘਟਦਿਆਂ ਉੱਤੇ ਥੱਲੇ ਹੁੰਦਿਆਂ ਸੰਸਾਰ ਚੱਲਦਾ। ਜੇ ਹਰ ਵਕਤ ਨੱਕ ਤੇ ਅਸੀਂ ਗੁੱਸਾ ਰੱਖਾਂਗੇ ਇਸ ਰੂਪ ਦੇ ਵਿੱਚ ਜਿਹੜਾ ਹੈਗਾ ਸਵਾਰ ਕਰਕੇ, ਆਪ ਅੰਦਾਜ਼ਾ ਲਾਓ ਸਾਡੇ ਘਰ ਦੇ ਵਿੱਚ ਸ਼ਾਸਤਰ ਤੇ ਡਿਸਪਲੇ ਤੇ ਲਾਏ ਗਏ ਨੇ, ਇੱਥੇ ਸਾਡੇ ਘਰ ਸ੍ਰੀ ਸਾਹਿਬ ਸਾਨੂੰ ਪਵਾਈ ਗਈ ਹੈ, ਹਰ ਵਕਤ ਸਾਡੇ ਘਰ ਦੇ ਸ਼ਾਸਤਰਾਂ ਦੀ ਬਾਤ ਹੁੰਦੀ ਹੈ। ਤੇ ਜੇ ਮਾੜੀ ਮਾੜੀ ਗੱਲ ਤੇ ਬੰਦਾ ਗੁੱਸਾ ਕਰਕੇ ਤੇ ਸ਼ਾਸਤਰ ਬਾਹਰ ਕੱਢੇਗਾ ਤੇ ਅਲਟੀਮੇਟਲੀ ਕੀ ਹੋਏਗਾ? ਕਤਲੋ ਗਾਰਤ। ਸਿੱਖੀ ਚ ਇਹ ਬਾਤ ਤੇ ਕਦੀ ਵੀ ਐਕਸੈਪਟੇਬਲ ਨਹੀਂ ਨਾ ਹੋਈ। ਇੱਥੇ ਤੇ ਸਾਡੇ ਘਰ ਦਾ ਨਿਯਮ ਇਹ ਹੁੰਦਾ ਸੀਗਾ ਕਿ ਜੇ ਕਿਰਪਾਨ ਸ੍ਰੀ ਸਾਹਿਬ ਮਿਆਣ ਦੇ ਵਿੱਚ ਆ ਨਾ, ਉਦੋਂ ਹੀ ਕੱਢਣੀ ਹੈ ਜਦੋਂ ਉਹਦੀ ਬਿਲਕੁਲ ਲੋੜ ਆ, ਐਮਰਜੈਂਸੀ। ਤੇ ਜਦੋਂ ਬਾਹਰ ਨਿਕਲਣੀ ਹੈ ਉਦੋਂ ਉਹਦਾ ਪ੍ਰਯੋਗ ਕਰਨਾ, ਅਦਰਵਾਈਜ਼ ਉਹਨੂੰ ਬਾਹਰ ਨਹੀਂ ਕੱਢਣਾ। ਇਹ ਵਿਖਾਵੇ ਲਈ ਨਹੀਂ ਹੈ, ਇਹ ਸ਼ੋ ਆਫ ਕਰਨ ਲਈ ਨਹੀਂ ਹੈ, ਇਹ ਖਾਲੀ ਦਬਕੇ ਮਾਰਨ ਲਈ ਨਹੀਂ ਹੈ। ਇਹ ਤੇ ਅਲਟੀਮੇਟਲੀ ਉਸ ਰੂਪ ਦੇ ਵਿੱਚ ਹੈ ਜਿੱਥੇ ਅਖੀਰ ਹੋ ਜਾਏ, ਜਿਹਨੂੰ ਕਿਹਾ ਗਿਆ ਸੀਗਾ ਵੀ ਚੁੰਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ, ਜਦੋਂ ਸਾਰੇ ਆਸਰੇ ਪਰਨੇ ਇੱਕ ਪਾਸੇ ਰਹਿ ਜਾਣ, ਉਦੋਂ ਹੈ ਬਾ ਸ਼ਮਸ਼ੀਰ ਦਸਤ, ਉਦੋਂ ਸ਼ਮਸ਼ੀਰ ਦੇ ਦਸਤੇ ਨੂੰ ਹੱਥ ਪੈਣਾ ਹੈ। ਅਦਰਵਾਈਜ਼ ਬੰਦੇ ਨੂੰ ਮਨੁੱਖੀ ਸੁਭਾਅ ਦੇ ਵਿੱਚ ਜਿਹੜੀਆਂ ਅਕਲ ਦੀਆਂ ਸੀਮਾਵਾਂ ਨੇ, ਗੱਲਬਾਤ ਦੀਆਂ ਸੀਮਾਵਾਂ ਨੇ, ਉਹਨਾਂ ਵਿੱਚ ਰਹਿ ਕੇ ਸਾਰੇ ਕੰਮ ਤੇ ਕਰਮ ਕਰਨੇ ਚਾਹੀਦੇ ਨੇ ਉਸ ਰੂਪ ਦੇ ਵਿੱਚ। ਖੈਰ, ਜਿਹੜੀ ਮੈਂ ਬਾਤ ਕਰਨ ਲੱਗਾ ਸੀਗਾ ਕਿ ਜੋ ਗੁਰੂ ਮਹਾਰਾਜ ਜੀ ਨੇ ਸਾਨੂੰ ਜਾਚਾਂ ਸਿਖਾਈਆਂ, ਜੋ ਜਾਚਾਂ ਦੱਸੀਆਂ, ਜੋ ਇਹ ਬਰੇਵਰੀ ਦਾ ਰੰਗ ਵਿਖਾਇਆ, ਇਹਦੇ ਵਿੱਚ ਕਿਰਦਾਰ ਸੀ, ਕਰੈਕਟਰ ਸੀ, ਅਸੂਲ ਸੀਗੇ, ਉਹਨਾਂ ਦੀ ਬਾਤ ਹੋਈ। ਜਦੋਂ ਗੁਰੂ ਸਾਹਿਬ ਨੂੰ ਸਿੱਖ ਪੁੱਛਦੇ, ਮਹਾਰਾਜ ਸਗਲ ਤੁਰਕ ਪੁਗਵੈ ਹਿੰਦਵਾਨੀ, ਹਮ ਬਦਲਾ ਲੈ ਭਨਾ ਜਨਾਵੈ, ਗੁਰਸਾਸਤ ਕਿਉਂ ਬਰਜ ਹਟਾਵੈ, ਸਾਨੂੰ ਦੱਸੋ ਜਦੋਂ ਇਹ ਸਾਰੇ ਤੁਰਕ ਇਹੋ ਜਿਹੇ ਕੰਮ ਕਰਦੇ ਨੇ। ਕਹਿੰਦੇ ਨੇ ਟਿਟ ਫੋਰ ਟੈਟ ਦਾ ਰੂਲ ਆ, ਅਦਲੇ ਦਾ ਬਦਲਾ ਹੁੰਦਾ ਆ, ਜੈਸੇ ਕੋ ਤੈਸੇ ਦਾ ਸੰਕਲਪ ਆ, ਸਾਨੂੰ ਕਿਉਂ ਰੋਕਿਆ ਗਿਆ? ਸਾਨੂੰ ਵੀ ਤੇ ਇਸ ਕਿਸਮ ਦੀ ਬਾਤ ਹੋਣੀ ਚਾਹੀਦੀ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਵਾਬ ਦਿੱਤਾ ਸੀ, ਹਮਲੇ ਜਾਨੋ ਪੰਥ ਉਚੇਰਾ, ਮੇਰਾ ਨਿਸ਼ਚਾ ਇਹੋ ਜਿਹੇ ਬੰਦੇ ਬਣਾਉਣਾ ਨਹੀਂ ਜਿਹੋ ਜਿਹੇ ਤੁਰਕ ਬਣੇ ਨੇ, ਜਿਹੋ ਜਿਹੇ ਮੁਗਲ ਹਾਕਮ ਬਣੇ ਨੇ, ਨਾ ਨਾ ਨਾ, ਮੈਂ ਆਪਣੇ ਪੰਥ ਨੂੰ ਬਹੁਤ ਉੱਚੀ ਜਗ੍ਹਾ ਤੇ ਲੈ ਕੇ ਜਾਣਾ, ਇਹ ਪੰਥ ਐਸਾ ਹੋਏਗਾ। ਫਿਰ ਮੈਂ ਇੱਕ ਵਾਰੀ ਗੱਲ ਕੋਟ ਕਰ ਦਿੰਦਾ, ਕਿਉਂਕਿ ਇਹ ਸਮਾਂ ਉਹ ਆ ਜਿਹਦੇ ਵਿੱਚ ਜਿਹਨੂੰ ਅਸੀਂ ਆਤਮ ਪੜਚੋਲ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਸੈਲਫ ਅਨਾਲਿਸਿਸ ਕਰਨ ਦੀ ਵੀ ਲੋੜ ਹੁੰਦੀ ਹੈ। ਇੱਕ ਪਾਸੇ ਐਸੇ ਸ਼ਹੀਦ ਬਾਬੇ ਜਿਨ੍ਹਾਂ ਦਾ ਨਾਂ ਲੈਂਦਿਆਂ ਸਿਜਦੇ ਕਰਦਿਆਂ ਸਿਰ ਨਹੀਂ ਥੱਕਦਾ, ਜਿਨ੍ਹਾਂ ਦਾ ਨਾਂ ਲੈਂਦਿਆਂ ਦਿਲ ਜਿਹੜਾ ਹੈਗਾ ਉਹ ਹਲਕ ਨੂੰ ਆਉਂਦਾ ਹੈ, ਸੰਘ ਨੂੰ ਆਉਂਦਾ ਹੈ, ਬੰਦੇ 'ਚ ਰੁਦਨ ਦੀ ਹਾਲਤ ਬਣਦੀ ਹੈ, ਅਤੇ ਉਸੇ ਗੁਰੂ ਦੀ ਅੰਸ਼ ਬੰਸ਼ ਅਸੀਂ ਆਪਣੇ ਤੌਰ 'ਤੇ ਉਸ ਸਿੱਖੀ ਨੂੰ ਕਿਸ ਰੂਪ ਦੇ 'ਚ ਉਹਦੀ ਸੇਵਾ ਵਿੱਚ ਲੱਗੇ ਹੈਗੇ। ਫਿਰ ਮੈਂ ਛੋਟੀ ਜਿਹੀ ਬਾਤ ਕੋਟ ਕਰਦਾ ਅੱਜ ਦੇ ਜ਼ਮਾਨੇ ਦੇ ਵਿੱਚੋਂ, ਅਕਸਰ ਕਈ ਵਾਰੀ ਮੇਰੇ ਖਿਆਲ 'ਚ ਬਾਤ ਹੋਈ ਹੈ ਇਹ ਕਿ ਜਦੋਂ ਦਿੱਲੀ ਦੇ ਵਿੱਚ ਪਿੱਛੇ ਜਬਰ ਜਨਾਹ ਦੀ ਘਟਨਾ ਵਾਪਰੀ ਬੜੀ ਵੱਡੀ, ਅਤੇ ਉਸ ਵਕਤ ਬੜੀ ਹਾਹਾਕਾਰ ਮੱਚੀ। ਇੱਕ ਬਾਲੀਵੁੱਡ ਦਾ ਫਿਲਮਕਾਰ ਹੈਗਾ, ਅੱਜ ਕੱਲ੍ਹ ਲੰਡਨ ਰਹਿੰਦਾ, ਸ਼ਿਖਰ ਕਪੂਰ, ਉਹਨੇ ਔਨਲਾਈਨ ਸੋਸ਼ਲ ਮੀਡੀਆ 'ਤੇ ਔਨ ਰਿਕਾਰਡ ਇਹ ਗੱਲ ਲਿਖੀ। ਉਹ ਕਹਿੰਦਾ, ਮੈਂ ਇੱਕ ਐਸੇ ਹਾਊਸ ਹੋਲਡ 'ਚ ਪਲਿਆ ਜਿਹਦੇ 'ਚ ਮੇਰੇ ਤੋਂ ਵੱਡੀਆਂ ਭੈਣਾਂ ਸੀਗੀਆਂ ਮੇਰੀਆਂ ਕਈ, ਅਤੇ ਉਹ ਭੈਣਾਂ ਦਿੱਲੀ 'ਤੇ ਜਦੋਂ ਪੜ੍ਹ ਰਹੀਆਂ ਸੀ, ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਉਸ ਵਕਤ ਰਹਿ ਰਹੇ ਸੀਗੇ ਯੰਗ ਏਜ ਦੇ ਵਿੱਚ, ਅਤੇ ਮੇਰੇ ਮਾਂ ਬਾਪ ਮੇਰੀਆਂ ਭੈਣਾਂ ਨੂੰ ਇਹ ਹਿਦਾਇਤ ਦਿੰਦੇ ਸੀਗੇ ਕਿ ਜਦੋਂ ਦਿੱਲੀ ਵਿੱਚ ਤੁਸੀਂ ਕਾਲਜ ਜਾਂਦੀਆਂ ਉਹ ਪੜ੍ਹਦੀਆਂ ਉਹ ਕਿਤੇ ਕਿਤੇ ਆਲੇ ਦੁਆਲੇ ਆਰ ਬਾਜ਼ਾਰ ਦੇ ਵਿੱਚ, ਜੇ ਕਿਤੇ ਮੁਸ਼ਕਲ ਬਣ ਜੇ ਕਿਤੇ ਕਠਿਨਾਈ ਬਣ ਜੇ ਕਿਸੇ ਕਿਸਮ ਦੀ, ਤੇ ਤੁਹਾਨੂੰ ਜਲਦੀ ਤੋਂ ਜਲਦੀ ਤੁਸੀਂ ਇਹ ਦੇਖਣਾ ਵੀ ਆਲੇ ਦੁਆਲੇ ਕਿਤੇ ਸਿੱਖ ਖੜਾ ਆ, ਉਹਦੇ ਕੋਲ ਚਲੇ ਜਾਇਆ ਜੇ। ਸਿੱਖ ਆਪਣੀ ਜਾਨ ਤੇ ਦੇ ਦੇਗਾ ਪਰ ਤੁਹਾਨੂੰ ਆਂਚ ਨਹੀਂ ਆਉਣ ਦੇਗਾ। ਤੇ ਸ਼ੇਖਰ ਕਪੂਰ ਗੱਲ ਪਤਾ ਕੀ ਮਕਾਉਂਦਾ ਹੈ, ਕਹਿੰਦਾ ਦਿੱਲੀ ਵਾਲਿਓ ਕੀ ਗੱਲ, ਹੁਣ ਦਿੱਲੀ ਵਿੱਚ ਸਿੱਖ ਨਹੀਂ ਰਹਿ ਗਏ? ਦੈਟ ਇਜ਼ ਕਾਈਂਡ ਆਫ ਉਹਦਾ ਜਿਹੜਾ ਕਾਮੈਂਟ ਆ ਨਾ, ਇਹ ਦੋਹਾਂ ਰੂਪਾਂ ਦੇ ਵਿੱਚ ਆ, ਉਸ ਸਮਾਜ ਵਾਸਤੇ ਵੀ ਹੈ ਜਿਨ੍ਹਾਂ ਨੇ ਕਦੀ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ, ਤੇ ਉਸ ਸਮਾਜ ਵਾਸਤੇ ਵੀ ਹੈ ਜਿਹੜਾ ਆਪਣੇ ਆਪ ਨੂੰ ਕਲੇਮ ਕਰਦਾ ਮੈਂ ਸਿੱਖ ਆ। ਇਹ ਦੋਹਾਂ ਰੂਪ, ਇਹ ਐਕਚੁਅਲ ਲੈਵਲ ਤੇ ਜਦੋਂ ਅਸੀਂ ਇਹ ਸ਼ਹੀਦਾਂ ਦੀ ਬਾਤ ਪਾਉਂਦੇ ਹਾਂ ਸਾਨੂੰ ਇਸ ਲੈਵਲ ਤੇ ਵੀ ਦੇਖਣ ਦੀ ਲੋੜ ਹੈਗੀ। ਖੈਰ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਿਨ੍ਹਾਂ ਨੇ ਕਿਹਾ ਸੀਗਾ ਹਮਲੇ ਜਾਨੋ ਪੰਥ ਉਚੇਰਾ, ਜਿਨ੍ਹਾਂ ਨੇ ਪੰਥ ਦੀਆਂ ਉਚਾਈਆਂ ਦੀ ਉਸ ਜਿਹੜੀ ਹੈਗੀ ਹੈ ਆਲਮੀ ਬਾਤ ਕੀਤੀ ਕਿਰਦਾਰ ਦੀ, ਉਹ ਗੁਰੂ ਗੋਬਿੰਦ ਸਿੰਘ ਸਾਹਿਬ ਅਨੰਦਪੁਰ ਸਾਹਿਬ ਦੇ ਅੰਦਰ ਮਨੁੱਖਤਾ ਦੀ ਘਾੜਤ ਘੜਦੇ, ਖਾਲਿਸ ਮਨੁੱਖ ਹੰਡੇ ਬਾਟੇ ਦੀ ਪਹੁਲ, ਰਹਿਣੀ ਰਹਿਤ ਮਰਿਆਦਾਵਾਂ ਦਾ ਉਹ ਢੰਗ, ਤੇ ਇੱਕ ਖਾਲਸਾ ਹੀ ਜਾਹੋ ਜਲਾਲ ਦੇ ਨਾਲ ਇੱਕ ਖਾਲਸੇ ਦੀ ਸ਼ਾਨ ਜਿਹੜੀ ਹੈ ਪਾਤਸ਼ਾਹੀ ਸ਼ਾਨ ਦੀ ਸਥਾਪਤੀ ਕਰਦੇ ਨੇ।
ਉਹ ਸਾਰਿਆਂ ਨੂੰ ਪਹਾੜੀਏ ਮੁਗਲ ਬਰਦਾਸ਼ਤ ਨਹੀਂ ਕਰਦੇ। 7 ਮਹੀਨੇ ਆ ਕੇ ਘੇਰਾ ਪਾਉਂਦੇ। ਬੀਤੇ ਕੱਲ ਅਸੀਂ ਬਾਤ ਕੀਤੀ ਹੈ ਸਾਰੇ ਦੇ ਬਾਬਤ, ਅਖੀਰ ਉਹਨਾਂ ਨੂੰ ਲੱਗਾ ਕਿ ਅਸੀਂ ਇਸ ਤਰੀਕੇ ਨਾਲ ਤੇ ਜਿੱਤ ਨਹੀਂ ਸਕਦੇ, ਤੇ ਫਿਰ ਇੱਕ ਕੰਮ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਸਾਹਿਬ ਧਰਮ ਦੇ ਆਗੂ ਨੇ, ਆਪਾਂ ਨਾ ਧਰਮ ਦਾ ਵਾਸਤਾ ਪਾ ਕੇ ਬਾਜੀ ਜਿੱਤ ਲੈਂਦੇ ਹਾਂ। ਜਿਵੇਂ ਉਲਾਮਾ ਇਕਬਾਲ ਦਾ ਸੀ, ਕਈ ਵਾਰੀ ਇੱਕ ਇਸ਼ਰਾਰ ਪੜ੍ਹਦੇ ਹੁੰਦੇ ਹਾਂ ਨਾ, ਉਹ ਜ਼ਿਕਰ ਕਰਦਾ ਹੈ, ਕਹਿੰਦਾ ਹੈ ਕਿ ਹਕੀਕਤ ਇਹ ਹੈ ਜਿਹੜੇ ਲੋਕ ਆਪਣੇ ਆਪ ਨੂੰ ਦਾਅਵਾ ਤੇ ਕਰਦੇ ਨੇ ਖੁਦਾ ਪ੍ਰਸਤ ਹੋਣ ਦਾ, ਪਰ ਅੰਦਰ ਹਵਸ ਹੁੰਦੀ ਹੈ, ਲਾਲਚ ਹੁੰਦਾ ਹੈ, ਆਪਣੇ ਲਾਲਚ ਨੂੰ ਪੁਗਾਉਣ ਵਾਸਤੇ ਉਹ ਖੁਦਾ ਦਾ ਤੇ ਰੱਬ ਦਾ ਨਾਮ ਵੀ ਇਸਤੇਮਾਲ ਕਰਦੇ ਨੇ। ਉਹ ਕਹਿੰਦਾ ਹਵਸ ਕੇ ਬੰਦੇ ਖੁਦਾ ਕੋ ਵੇਚ ਦੇਤੇ ਹੈ। ਤੁਸੀਂ ਇਸ ਭੁੱਲ ਜਾਓ ਕਿ ਹਵਸ ਦਗੀਰ ਬੰਦਿਆਂ ਦੀ ਕੀ ਹਾਲਤ ਹੋਏਗੀ। ਉਹਨਾਂ ਵਾਸਤੇ ਅਸੀਂ ਕਹਿੰਦੇ ਵੀ ਖੁਦਾ ਦੇ ਘਰ ਦਾ ਜਾਂ ਖੁਦਾ ਦੇ ਰੱਬ ਦੇ ਭੈ ਦੀ ਗੱਲਬਾਤ ਕੇ, ਕਹਿੰਦਾ ਨਹੀਂ, ਕਹਿੰਦਾ ਹਵਸ ਕੇ ਬੰਦੇ ਖੁਦਾ ਕੋ ਵੇਚ ਦੇਤੇ ਹੈ। ਉਹ ਤੇ ਖੁਦਾ ਨੂੰ ਵੀ ਵੇਚਣ ਲੱਗਿਆ ਜਿਹੜਾ ਕਿਸ ਕਦਰ ਪਰਵਾਹ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਵਿੱਚ ਖੁਦਾ ਦਾ ਖੌਫ ਤੇ ਹੈ ਨਹੀਂ ਗਾ। ਇੱਥੇ ਵੀ ਇਹਨਾਂ ਨੇ ਕੀ ਕੀਤਾ, ਆਟੇ ਦੀ ਗਊ ਬਣਾਈ, ਕੁਰਾਨ ਸ਼ਰੀਫ ਦਾ ਖਰੜਾ ਚੱਕਿਆ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਾਹਮਣੇ ਦੇ ਖੜੇ ਹੋ ਗਏ। ਅਸੀਂ ਗਊ ਮਾਤਾ ਦੀ ਸਹੁੰ ਚੁੱਕਦੇ ਹਾਂ, ਅਸੀਂ ਕੁਰਾਨੇ ਮਜ਼ੀਦ ਦੀ ਸਹੁੰ ਚੁੱਕਦੇ ਹਾਂ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਸਾਡੀ ਲੜਾਈ ਮੁੱਕ ਜਾਏਗੀ। ਇਹ ਸਾਰੇ ਰੂਪ ਵਿੱਚ ਬਾਤ ਹੋਈ। ਸਾਹਿਬ ਮਹਾਰਾਜ ਉਹਨਾਂ ਦੀ ਬਾਤ ਚੰਗੀ ਤਰ੍ਹਾਂ ਸਮਝਦੇ ਨੇ, ਸਿੱਖਾਂ ਨਾਲ ਵੀ ਬਾਤ ਹੁੰਦੀ। ਸਿੱਖ ਕਹਿੰਦੇ ਮਹਾਰਾਜ ਇਹਨਾਂ 'ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਗੁਰੂ ਪਾਤਸ਼ਾਹ ਕਹਿੰਦੇ ਇਹ ਮਨੁੱਖਾ ਜੀਵਨ ਆ, ਇਹ ਅੱਜ ਹੈ, ਅਗਲੇ ਪਲ ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ। ਧਰਤੀ 'ਤੇ ਅਸੀਂ ਕਿਸੇ ਵੱਡੇ ਕਿਰਦਾਰ ਨੂੰ ਜੀਣ ਵਾਸਤੇ ਆਏ ਹਾਂ। ਚੇਤੇ ਰੱਖੋ, ਜੇ ਇਹਨਾਂ ਧਰਮ ਦੀ ਸਹੁੰ ਚੁੱਕੀ ਹੈ, ਅਸੀਂ ਇਹਨਾਂ ਨੂੰ ਸ਼ੀਸ਼ਾ ਵਿਖਾਉਂਦੇ ਹਾਂ, ਧਰਮ ਨੂੰ ਅਸੀਂ ਮਾਣ ਦਿੰਦੇ ਹਾਂ, ਧਰਮ ਵਾਸਤੇ ਅਸੀਂ ਪਿਤਾ ਕੁਰਬਾਨ ਕਰਤਾ ਸੀ, ਸਾਡੀ ਕੁਰਬਾਨੀ ਹੋ ਜਾਏਗੀ ਤੇ ਕਿਹੜੀ ਬਾਤ ਆ, ਅਸੀਂ ਧਰਮ ਦੀ ਸਹੁੰ ਨੂੰ ਮੰਨਦੇ ਹਾਂ। ਕਿਹਾ ਤੁਸੀਂ ਅਹਿਦ ਲਿਆ, ਤੁਸੀਂ ਸਹੁੰ ਚੁੱਕੀ ਹੈ, ਅਸੀਂ ਤੁਹਾਡੀ ਸਹੁੰ ਦੇ ਉੱਤੇ ਪਹਿਰਾ ਦਿੰਦੇ ਹਾਂ, ਬਿਲਕੁਲ ਅਸੀਂ ਕਿਲ੍ਹਾ ਖਾਲੀ ਕਰ ਦਿਆਂਗੇ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਖਾਲੀ ਕਰਨ ਦੀ ਜਿਹੜੀ ਹੈ ਉਹ ਬਾਤ ਪਾਈ। ਇਸ ਤੋਂ ਅਸੀਂ ਫਿਰ ਤਵਾਰੀਖ 'ਚ ਪੜ੍ਹਦੇ ਹਾਂ, 19 ਦਸੰਬਰ ਦੀ ਰਾਤ ਬਣਦੀ 1704 ਦੀ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਲ੍ਹਾ ਤਿਆਗਿਆ। ਹਾਲਾਂਕਿ ਜਦੋਂ ਘੇਰਾ ਪੈਂਦਾ 7 ਮਹੀਨੇ ਪਹਿਲਾਂ, ਮੋਸਟਲੀ ਜਿਹੜੇ ਪਰਿਵਾਰ ਸੀਗੇ, ਕਵੀ ਸੀਗੇ, ਜਿਹੜੇ ਕਲਾ ਦੇ ਨਾਲ ਜੁੜੇ ਹੋਏ ਲੋਕ ਸੀ, ਸੰਗੀਤ ਵਗੈਰਾ ਦੇ ਨਾਲ, ਉਹ ਸਭ ਗੁਰੂ ਸਾਹਿਬ ਨੇ ਪਹਿਲਾਂ ਭੇਜ ਦਿੱਤੇ। ਕਿਹਾ ਇੱਥੇ ਕੰਮ ਰਣਯੋਧਿਆਂ ਦਾ, ਇੱਥੇ ਹੁਣ ਤੁਹਾਡੇ ਤੁਸੀਂ ਆਪਣਾ ਜਿਹੜਾ ਹੈਗਾ ਸਮਾਜ ਵਿੱਚ ਆਪਣੇ ਕਾਰਜਸ਼ੀਲਤਾ ਕਰੋ ਉਸ ਰੂਪ ਵਿੱਚ। ਉਦੋਂ ਹੀ ਭਾਈ ਨੰਦ ਲਾਲ ਜੀ ਨੂੰ ਭੇਜਿਆ, ਸਭ ਨੂੰ ਉਸ ਰੂਪ ਵਿੱਚ ਤੋਰਿਆ ਹੈਗਾ। ਹੁਣ ਪਰਿਵਾਰ ਬਹੁਤ ਥੋੜ੍ਹੇ ਜਿਹੇ, ਜ਼ਿਆਦਾਤਰ ਗੁਰੂ ਦਾ ਸਾਹਿਬ ਦਾ ਆਪਣਾ ਪਰਿਵਾਰ ਅਤੇ ਕੁਝ ਇੱਕ ਬਹੁਤ ਸੇਵਾਦਾਰਾਂ ਦੇ ਪਰਿਵਾਰ ਦੀ ਬਾਤ ਆਉਂਦੀ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਬਜ਼ੁਰਗ ਬੱਚੇ ਅਤੇ ਪਰਿਵਾਰ ਇਹਨਾਂ ਦੀ ਬਾਤ ਕੀਤੀ, ਇਹਨਾਂ ਨੂੰ ਕਿਹਾ ਪਹਿਲਾਂ ਇਹਨਾਂ ਨੂੰ ਜਿਹੜਾ ਹੈ ਸੇਫ ਐਗਜ਼ਿਟ ਕੀਤਾ ਜਾਏ। ਪਰ ਇਹਦੇ ਵਿੱਚ ਵੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਬੱਚੇ ਜਿਹੜੇ ਨੇ ਉਹ ਬਿਲਕੁਲ ਕੋਲ ਰੱਖੇ ਨੇ, ਉਹਨਾਂ ਨੂੰ ਨਹੀਂ ਇਸ ਰੂਪ ਦੇ ਵਿੱਚ ਵੀ ਇਹਨਾਂ ਨੂੰ ਸੇਫ ਐਗਜ਼ਿਟ ਦਿੱਤਾ ਜਾਏ। ਐਕਚੁਲੀ ਤੁਸੀਂ ਦੇਖੋ ਸਮਾਜਾਂ ਨੂੰ ਬਹੁਤ ਸੇਧਾਂ ਲੈਣ ਦੀ ਲੋੜ ਆ। ਗੁਰੂ ਸਾਹਿਬ ਇੱਕ ਪੇਸ਼ਵਾ ਆਗੂ ਨੇ, ਤੇ ਪੇਸ਼ਵਾ ਆਗੂ ਹੋਣ ਦਾ ਮਤਲਬ ਲੀਡਰ ਲੈ ਲਓ, ਜਿਹੜੀ ਲੀਡਰਸ਼ਿਪ ਆ ਸਮਾਜਾਂ ਨੂੰ ਚਲਾਉਣ ਵਾਸਤੇ ਇੱਕ ਰੋਲ ਮਾਡਲ ਬਣਦੀ ਹੈ। ਅੱਜ ਦਾ ਤੁਸੀਂ ਲੀਡਰਸ਼ਿਪ ਦਾ ਹਾਲ ਦੇਖੋ ਪੂਰੀ ਦੁਨੀਆ ਦੇ ਵਿੱਚ, ਜਿਹੜੀ ਦੁਨੀਆ ਗਰਕ ਹੋਣ ਤੇ ਨਰਕ ਬਣਨ ਦੇ ਲੈਵਲ ਤੇ ਆ ਗਈ ਹੈ। ਇਹਦੇ ਪਿੱਛੇ ਜਿਹੜੇ ਲੋਕ ਆਗੂ ਅਖਵਾਉਂਦੇ ਨੇ ਕਿਰਦਾਰ ਹੀ ਨਹੀਂ ਹੈ। ਜਦੋਂ ਯਥਾ ਰਾਜਾ ਤਥਾ ਪ੍ਰਜਾ, ਜਿਹੋ ਜਿਹਾ ਆਗੂ ਹੈ ਉਹੋ ਜਿਹਾ ਮਾਹੌਲ ਬਣੇਗਾ। ਜਦੋਂ ਲਾਲਚ ਸਵਾਰਥ ਹਵਸ ਚਾਰ ਚਪੀਰੇ ਫੈਲਾਅ ਵਿੱਚ ਆ, ਲੋਕਾਂ ਤੋਂ ਕੀ ਤਵੱਕੋਂ ਕਰਦੇ ਹਾਂ ਅਸੀਂ। ਖੈਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲਾਂ ਇਸ ਰੂਪ ਵਿੱਚ ਪਹਿਲਾਂ ਇੱਕ ਜਥਾ ਤੋਰਿਆ, ਫਿਰ ਦੂਸਰਾ ਜਥਾ ਗੁਰੂ ਸਾਹਿਬ ਨੇ ਤੋਰਿਆ, ਜਿਹਦੇ ਵਿੱਚ ਆਪਣੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਅਤੇ ਬਹੁਤ ਸਾਰੇ ਸਿੱਖ ਨੇ। ਗੁਰੂ ਸਾਹਿਬ ਆਪ ਤੀਸਰੇ ਜਥੇ ਵਿੱਚ ਨਿਕਲੇ ਨੇ ਅਤੇ ਆਪ ਜਾ ਕੇ ਜਿੱਥੇ ਟਿੱਬੀ ਸਾਹਿਬ ਬਣਿਆ ਹੈਗਾ ਇਸ ਜਗ੍ਹਾ 'ਤੇ ਟਿਕਾਣਾ ਕਰਦੇ ਨੇ, ਅਤੇ ਜਥਿਆਂ ਨੂੰ ਜਿਹੜਾ ਵਾਰ ਅਗਾਂ ਉਸ ਰੂਪ ਦੇ ਵਿੱਚ ਜਿਹੜਾ ਉਹਨਾਂ ਨੂੰ ਜਾਂਦੇ ਹੋਏ ਨਿਹਾਰਦੇ ਨੇ। ਅੱਧੀ ਕੁ ਰਾਤ ਤੋਂ ਬਾਅਦ ਦਾ ਸਮਾਂ ਸੀਗਾ ਜਦੋਂ ਇਹ ਸਾਰਾ ਕੰਮ ਸ਼ੁਰੂ ਹੋਇਆ। ਜਿਵੇਂ ਹੀ ਅੱਧਾ ਕੁ ਪਹਿਰ ਗੁਜ਼ਰਿਆ, ਭਾਵ ਡੇਢ ਦੋ ਘੰਟੇ ਦਾ ਸਮਾਂ ਗੁਜ਼ਰਿਆ, ਜੇ ਕਾਫਲੇ ਲੰਘ ਰਹੇ ਨੇ ਮੁਗਲਾਂ ਨੂੰ ਤੇ ਪਹਾੜੀਆਂ ਨੂੰ ਸੰਦੇਸ਼ ਮਿਲਦਾ ਹੈ, ਉਹਨਾਂ ਦੇ ਖਬਰੀਏ ਸੰਦੇਸ਼ ਦਿੰਦੇ ਨੇ ਜਾ ਕੇ ਸੋਈਏ, ਗੁਰੂ ਗੋਬਿੰਦ ਸਿੰਘ ਸਾਹਿਬ ਪਰਿਵਾਰ ਸਮੇਤ ਸਾਰਾ ਕਿਲ੍ਹਾ ਛੱਡ ਕੇ ਜਾ ਰਹੇ ਨੇ। ਉਸੇ ਵਕਤ ਫਿਰ ਆਪਣੀਆਂ ਜਿਹੜੀਆਂ ਨੇ ਸਹੁਆਂ ਕਸਮਾਂ ਖਾਧੀਆਂ ਹੋਈਆਂ ਸਭ ਜੇ ਛਿੱਕੇ ਤੇ ਟੰਗ ਕੇ ਗੁਰੂ ਸਾਹਿਬ ਤੇ ਆ ਕੇ ਹੱਲਾ ਕਰ ਦਿੰਦੇ ਨੇ। ਹੁਣ ਆਹ ਜਿਹੜੀ ਬਾਤ ਆ, ਦੇਖੋ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਵਾਪਸ ਪਰਤਦਾ ਪੰਜਾਬ ਦੇ ਵਿੱਚ, ਤੇ ਭਰਤਪੁਰ ਜਿਸ ਵਕਤ ਤੋਂ ਆ ਕੇ ਖੜਾ ਹੈ ਤੇ ਪੰਜਾਬ ਵੱਲ ਵੇਖਦਾ, ਦਿੱਲੀ ਤੋਂ ਲੈ ਕੇ ਆਲ ਦਾ ਵੇ ਇਸ ਦਰਿਆਈ ਧਰਤੀ ਦੇ ਵੱਲ, ਤੇ ਉਹਦੇ ਕੋਲ ਸਿਰਫ 5 ਸਿੱਖ ਨੇ, ਉਹ 50 ਘੋੜਿਆਂ ਤੇ ਸਵਾਰ ਸਾਰਾ ਜਿਹੜਾ ਹੈਗਾ ਸਾਰਾ ਖਾਲੀ ਮੈਦਾਨ ਦੇਖਦੇ ਨੇ ਉਸ ਰੂਪ ਦੇ ਵਿੱਚ, ਤੇ ਉਦੋਂ ਅਹਿਸਾਸ ਇਹ ਹੁੰਦਾ ਹੈ ਕਿ ਮਿਸ਼ਨ ਬੜਾ ਵੱਡਾ ਹੈ।
ਪੰਜਾਬ ਫਤਿਹ ਦਾ ਤੇ ਪੰਜਾਬ ਫਤਿਹ ਕਰਨਾ ਖਾਲਸੇ ਨੇ, ਇਹ ਕਿਵੇਂ ਬਣੇਗਾ? ਹਕੀਕਤ ਇਹ ਹੈ ਉਨੀ ਦੇਰ ਤੱਕ ਪੰਜਾਬ ਦੇ ਚੱਪੇ ਚੱਪੇ ਦੇ ਵਿੱਚ ਖਬਰ ਫੈਲ ਚੁੱਕੀ ਸੀ ਕਿ ਇਹ ਧਰਮ ਦਾ ਚੋਗਾ ਪਾ ਕੇ ਬੈਠੇ ਮੁਗਲ, ਇਹ ਧਰਮ ਦਾ ਚੋਗਾ ਪਾ ਕੇ ਬੈਠੇ ਬ੍ਰਾਹਮਣੀ ਨਿਜ਼ਾਮ ਨਾਲ ਜੁੜੇ ਹੋਏ ਇਹ ਪਹਾੜੀ ਰਾਜੇ, ਇਹ ਸਾਰੇ ਲੋਕ, ਇਹ ਕੋਈ ਧਰਮੀ ਨਹੀਂ, ਇਹ ਕੋਈ ਕਿਸੇ ਕਿਸਮ ਦੀ ਨਿਜ਼ਾਮਤ ਨਹੀਂ ਚਲਾ ਰਹੇ, ਸਿਰਫ ਇੱਕ ਜ਼ੁਲਮ ਦਾ ਧੰਦਾ ਕਰ ਰਹੇ ਨੇ। ਗਲੀਆਂ ਦੇ ਕੱਖ ਵੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਉੱਠ ਕੇ ਖੜੇ ਹੋ ਗਏ। ਉਹਨਾਂ ਕਿਹਾ ਇਹ ਪੂਰੇ ਦੀ ਪੂਰੀ ਅਸੀਂ ਸਲਤਨਤ ਤਖਤਾ ਪਲਟ ਦੇਣਾ। ਤੁਸੀਂ ਜੇ ਕਿਤੇ ਖੁਦ ਪੜ੍ਹਨਾ ਹੋਏ ਕੰਪਲੀਟ ਰੈਵੋਲੂਸ਼ਨ, ਜਿਹਨੂੰ ਸਿੱਖ ਰੈਵੋਲੂਸ਼ਨ ਦੇ ਤੌਰ ਤੇ ਬਿਆਨ ਕੀਤਾ ਸਰਦਾਰ ਜਗਜੀਤ ਸਿੰਘ ਹਿਸਟੋਰੀਅਨ ਨੇ, ਕਿਤਾਬ ਪੜ੍ਹਨ ਵਾਲਾ, ਕਿਤਾਬ ਚਾ ਪੜ੍ਹ ਕੇ ਦੇਖੋ ਕੰਪੈਰੀਜ਼ਨ ਲੈਵਲ ਤੇ ਉਹਨਾਂ ਨੇ ਦੁਨੀਆ ਭਰ ਦੇ ਰੈਵੋਲੂਸ਼ਨ ਦੀ ਬਾਤ ਕੀਤੀ ਤੇ ਫਿਰ ਸਿੱਖ ਰੈਵੋਲੂਸ਼ਨ ਨੂੰ ਖਾਇਆ ਕਿ ਤੁਸੀਂ ਇਹਦੀ ਹਾਲਤ ਦੇਖੋ ਕੀ ਹੈ। ਅਦਰਵਾਈਜ਼ ਦੁਨੀਆ ਭਰ ਦੇ ਵਿੱਚ ਰੈਵੋਲੂਸ਼ਨ ਫੈਲਦੇ ਨੇ, ਅਨਾਰਕੀ ਫੈਲਦੀ ਹੈ, ਉੱਥੇ ਅਰਾਜਕਤਾ ਫੈਲਦੀ ਹੈ, ਕਤਲੋਗਾਰਤ ਜਿਹਨੂੰ ਅਸੀਂ ਸਿਵਲ ਵਾਰ ਕਹਿੰਦੇ ਹਾਂ, ਜਿਹੜੀ ਹੈ ਖਾਨਾ ਜੰਗੀ ਫੈਲ ਜਾਂਦੀ ਹੈ। ਤੁਸੀਂ ਸਿੱਖ ਰਜ਼ੀਮ ਦੇ ਨਾਲ ਦੇਖੋ, ਜਦੋਂ ਸਿੱਖ ਰਜ਼ੀਮ ਲਗਾਤਾਰ ਲੜਦਾ ਹੈ, ਲਗਾਤਾਰ ਕੁਰਬਾਨੀਆਂ ਦੀ ਇੰਤਹਾ ਕਰਦਾ ਹੈ, ਬਾਅਦ ਦੇ ਵਿੱਚ ਵੀ ਅਰਾਜਕਤਾ ਨਹੀਂ ਫੈਲਾਉਂਦਾ। ਇਹ ਨਹੀਂ ਵੀ ਕਿਸੇ ਤਰੀਕੇ ਦੇ ਨਾਲ ਜਿਹੜੀ ਹੈ ਲੁੱਟਮਾਰ ਸ਼ੁਰੂ ਹੋ ਗਈ, ਲੋਕਾਂ ਦਾ ਜਿਉਣਾ ਦੁੱਬਰ ਕਰ ਦਿੱਤਾ, ਨਾ, ਬਿਲਕੁਲ ਹਾਕਮ ਜਮਾਤ ਦੇ ਜ਼ੁਲਮਾਂ ਨੂੰ ਰੋਕਿਆ ਜਾਂਦਾ ਹੈ, ਵਾਰ ਵਾਰ ਹਕੂਮਤ ਦੇ ਨਾਲ ਉਹਨਾਂ ਨੂੰ ਕੰਪੈਲ ਕੀਤਾ ਜਾਂਦਾ ਕਿ ਭਾਈ ਅਸੂਲਾਂ ਤੇ ਤੁਸੀਂ ਚੱਲੋ। ਜਦੋਂ ਅਸੂਲ ਤੇ ਚੱਲਦੇ ਨੇ ਉਹਨਾਂ ਦੇ ਨਾਲ ਬਿਲਕੁਲ ਜਿਹੜਾ ਹੈਗਾ ਭਾਈਵਾਲ ਬਣਦੇ, ਜਦੋਂ ਅਸੂਲ ਤੋਂ ਟੁੱਟਦੇ ਉਸੇ ਵਕਤ ਉਹਨਾਂ ਦੇ ਖਿਲਾਫ ਉਹਨਾਂ ਦੀ ਓਪੋਜੀਸ਼ਨ ਕਰਦੇ ਤੇ ਫਿਰ ਉਹਨਾਂ ਨੂੰ ਕਹਿੰਦੇ ਵੀ ਨਾ, ਖਾਲਸੇ ਦੇ ਨਿਯਮ ਆ ਨੇ। ਇੱਕ ਕੰਪਲੀਟ ਜੀਵਨ ਜਾਂਚ ਦਾ ਰੰਗ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿੱਖਾਂ ਸਿਖਾਇਆ, ਉਹਦੀ ਜਾਂਚ ਮਿਲਦੀ ਹੈ ਇੱਥੇ। ਪਰ ਇੱਥੇ ਕੀ ਹੋਇਆ, ਜਦੋਂ ਸਮਾਜ ਨੇ ਦੇਖਿਆ ਵੀ ਇਹਨਾਂ ਤੇ ਸਹੁੰ ਚੁੱਕੀ ਸੀ ਗਊ ਦੀ, ਇਹਨਾਂ ਤੇ ਸਹੁੰ ਚੁੱਕੀ ਸੀ ਕੁਰਾਨ ਦੀ, ਆ ਕੀ ਬਣਿਆ, ਹੱਲਾ ਕਰ ਦਿੱਤਾ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਸਾਨੂੰ ਜੋ ਸਾਡੇ ਸੋਰਸਿਸ ਨੇ ਉਹ ਇਹ ਦੱਸਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜਦੋਂ ਕਿਲ੍ਹਾ ਛੱਡਿਆ ਹੈ, ਇੱਕ ਜਥਾ ਤੇ ਗੁਰੂ ਸਾਹਿਬ ਨੇ ਵਾਇਆ ਹਰਿਦੁਆਰ ਦਿੱਲੀ ਭੇਜਣਾ ਸੀ ਭਾਈ ਮਣੀ ਸਿੰਘ ਦੀ ਕਮਾਂਡ ਦੇ ਵਿੱਚ, ਜਿਹਦੇ 'ਚ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਅਤੇ ਹੋਰ ਕੁਝ ਬਜ਼ੁਰਗ ਅਤੇ ਪਰਿਵਾਰ ਸੀਗੇ। ਉਹਨਾਂ ਨੂੰ ਉਹ ਪਹਿਲੇ ਜਥੇ ਨੂੰ ਜੇ ਛੱਡ ਦਿੱਤਾ ਜਾਏ ਤਾਂ ਪਿੱਛੇ ਜਿਹੜੀ ਸਿੱਖਾਂ ਦੀ ਗਿਣਤੀ ਕਰੀਬ 500 ਦੇ ਕਰੀਬ ਬਣਦੀ, ਦੂਜੇ ਪਾਸੇ ਹਜ਼ਾਰਾਂ ਹੀ ਹਜ਼ਾਰਾਂ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਵਿੱਚ ਫੌਜ ਆ। ਇਹ 500 ਸਿੱਖ ਗੁਰੂ ਸਾਹਿਬ ਦੇ ਉੱਤੇ ਬਿਲਕੁਲ ਇਸ ਤਰੀਕੇ ਨਾਲ ਛਾਂ ਬਣ ਕੇ ਉਸ ਵਕਤ ਜਿਹੜਾ ਉੱਭਰਦੇ ਨੇ। ਦੂਸਰੇ ਪਾਸੇ ਪਹਾੜਾਂ ਦੇ ਉੱਤੇ ਕਾਫੀ ਦਿਨਾਂ ਦੇ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਸੀ, ਉਹ ਕਿਤੇ ਇੱਕ ਦੋ ਦਿਨ ਪਹਿਲਾਂ ਬਹੁਤ ਵੱਡੀ ਬਰਸਾਤ ਹੋਈ, ਜਿਹਦੇ ਕਰਕੇ ਜਿਹੜਾ ਉਹ ਸਾਰਾ ਸਰਸਾ ਦਰਿਆ ਸੀਗਾ ਉਹ ਪੂਰੇ ਦਾ ਪੂਰਾ ਜਿਹੜਾ ਹੈਗਾ ਆਪਣੇ ਉਫਾਨ ਤੇ ਆ ਗਿਆ ਸੀ। ਅਦਰਵਾਈਜ਼ ਗੁਰੂ ਸਾਹਿਬ ਨੇ ਉੱਥੋਂ ਬੜਾ ਸੇਫ ਐਗਜ਼ਿਟ ਕਰਨ ਵਾਸਤੇ ਇੰਤਜ਼ਾਮ ਕੀਤਾ ਸੀਗਾ ਉੱਥੋਂ ਲੰਘਣ ਵਾਸਤੇ, ਪਰ ਹੁਣ ਕਿਉਂਕਿ ਬੇੜੀਆਂ ਦਾ ਕੋਈ ਸੰਬੰਧ ਨਹੀਂ, ਕੋਈ ਉਹ ਜਿਹੜਾ ਇੰਤਜ਼ਾਮ ਨਹੀਂ ਸੀ ਹੋ ਸਕਦਾ, ਦਰਿਆ ਉਫਾਨ ਤੇ ਸੀ। ਦੂਸਰੇ ਪਾਸੇ ਮੈਦਾਨ ਭਖ ਚੁੱਕਾ, ਜੰਗ ਚੱਲ ਰਹੀ ਹੈ ਪੂਰੇ ਦੀ ਪੂਰੀ। ਉਸ ਜੰਗ ਦੇ ਵਿੱਚ ਜਿਵੇਂ ਪਹਿਲਾ ਜਥਾ ਨਕਲ ਨਿਕਲ ਗਿਆ, ਦੂਸਰਾ ਨਿਕਲ ਰਿਹਾ ਗੁਰੂ ਗੋਬਿੰਦ ਸਿੰਘ ਸਾਹਿਬ ਸਿੱਖਾਂ ਦੇ ਨਾਲ। ਮਹਾਰਾਜ ਨੂੰ ਕਿਹਾ ਤੁਸੀਂ ਪਾਰ ਹੋ, ਪਰ ਸਾਹਿਬ ਮਹਾਰਾਜ ਵੇਖਦੇ ਨੇ ਵੀ ਆਲਮੋਸਟ ਪ੍ਰਭਾਤ ਚੜ੍ਹਨ ਵਾਲੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਹੱਥ 'ਚ ਸਾਜ ਫੜਦੇ ਨੇ, ਸਰਸਾ ਦੇ ਕੰਢੇ ਬੈਠ ਕੇ ਆਸਾ ਦੀ ਵਾਰ ਗਾ ਰਹੇ ਨੇ। ਇਹ ਵੀ ਆਪ ਇਸ ਚੀਜ਼ ਨੂੰ ਅਹਿਸਾਸ ਵਿੱਚ ਲਿਆ ਕੇ ਦੇਖੋ, ਗੁਰੂ ਸਾਹਿਬ ਨੇ ਜਿਹੜੀ ਜੀਵਨ ਜਾਂਚ ਸਾਨੂੰ ਸਿਖਾਈ ਹੈ। ਮੈਂ ਫਿਰ ਬੇਨਤੀ ਕਰਾਂਗਾ, ਬਾਣੀ ਇਹ ਕਹਿੰਦੀ ਹੈ, ਮਰਨ ਮੁਣਸਾਂ ਸੂਰਿਆ ਹੱਕ ਹੈ ਜੇ ਹੋਏ ਮਰਹਿ ਪਰਵਾਣੋ। ਮਰਨਾ ਹੱਕ ਹੈ ਧਰਤੀ ਦੇ ਉੱਤੇ, ਬੰਦੇ ਨੂੰ ਜਿਉਣ ਦੇ ਨਾਲ ਨਾਲ ਮਰਨ ਦੀ ਜਾਂਚ ਵੀ ਆਉਣੀ ਚਾਹੀਦੀ ਹੈ। ਇਹ ਇਹੋ ਜਿਹੀ ਜਾਂਚ ਗੁਰੂ ਬਾਬਾ ਜੀ ਨੇ ਸਿਖਾਈ, ਜਿਹਦੇ ਬਾਰੇ ਬਾਅਦ ਵਿੱਚ ਕਵੀਆਂ ਨੇ ਬੜੇ ਸੁੰਦਰ ਸੁੰਦਰ ਬੋਲ ਲਿਖੇ। ਉਹ ਕਹਿੰਦਾ ਹੈ ਕਿ ਬਸਤੀ ਸਿਰ ਲੱਥਾਂ ਦੀ ਜਈ ਵਸੀ, ਜਿਉਣਾ ਹਰ ਨਿਮਾਣੇ ਨੂੰ ਰਾਸ ਆਇਆ, ਆ ਗਈ ਜਿਉਣ ਦੀ ਜਾਂਚ ਜਿਉਣ ਜੋਗੀਆਂ ਨੂੰ, ਆਈ ਮੌਤ ਨਾ ਉਸ ਦਾ ਤਰਾਸ ਆਇਆ। ਤਰਾਸ ਹੁੰਦਾ ਡਰ, ਤਰਾਹ ਨਿਕਲ ਜਾਣਾ। ਲੋਕ ਮੌਤ ਤੋਂ ਪਹਿਲਾਂ ਮਰ ਜਾਂਦੇ ਨੇ ਕਿਉਂਕਿ ਮੌਤ ਤਰਾਹ ਦਿੰਦੀ ਹੈ, ਡਰਾ ਦਿੰਦੀ ਹੈ ਬੰਦੇ ਨੂੰ। ਆਪ ਕਬਿਓ ਬਾਅਦ ਚ ਬੇਨਤੀ ਚੌਪਈ ਪੜ੍ਹੋ ਕਦੇ, ਉਹਦੇ ਵਿੱਚ ਵਾਰ ਵਾਰ ਨਾ ਰੱਖਿਆ ਦੀ ਗੱਲ ਕੀਤੀ ਜਾਂਦੀ ਹੈ। ਰੱਖਿਆ ਕਿਹਦੇ ਤੋਂ? ਜਿਹੜੀ ਪਾਤਸ਼ਾਹੀ ਤੇ ਜਿਸ ਪਾਤਸ਼ਾਹੀ ਦੇ ਵਰਸਾਏ ਸਿੱਖ ਹਰ ਵਕਤ ਲੋਹੇ ਦੀਆਂ ਟਨਕਾਰਾਂ ਦੀ ਛਾਂ ਹੇਠ ਪਲੇ ਹੋਣ, ਜਿਨ੍ਹਾਂ ਨੂੰ ਸ਼ਮਸ਼ੀਰਾਂ ਦੀਆਂ ਨੋਕਾਂ ਤੇ ਨੱਚਣਾ ਸਿਖਾਇਆ ਗਿਆ ਹੋਏ, ਜਿਨ੍ਹਾਂ ਨੇ ਮੈਦਾਨੇ ਜੰਗ ਵਿੱਚ ਆਪਣਾ ਸਾਰੇ ਦਾ ਸਾਰਾ ਜੀਵਨ ਹੀ ਜਿਹੜਾ ਉੱਥੋਂ ਸਿੱਖਿਆ ਤੇ ਉੱਥੇ ਬਤੀਤ ਕੀਤਾ ਹੋਏ, ਉਹ ਰੱਖਿਆ ਕਿਹਦੇ ਤੋਂ ਮੰਗਣਗੇ ਜੀ? ਜਦੋਂ ਇਸ ਰੂਪ ਵਿੱਚ ਅਸੀਂ ਦੇਖਦੇ ਹਾਂ, ਤੁਸੀਂ ਕਬਿਓ ਬਾਅਦ ਚ ਬੇਨਤੀ ਚੌਪਈ ਦੇ ਬਚਨ ਪੜ੍ਹ ਕੇ ਦੇਖੋ ਕਦੀ, ਉਹ ਚ ਅੱਗੇ ਜਾ ਕੇ ਜ਼ਿਕਰ ਅਸੀਂ ਇਹ ਪੜ੍ਹਦੇ ਹਾਂ, ਜਦੋਂ ਸ਼ੁਰੂਆਤ ਇੱਥੇ ਹੁੰਦੀ, ਹਮਰੀ ਕਰੋ ਹਾਥ ਦੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ। ਅੱਗੇ ਜਾ ਕੇ ਅਸੀਂ ਬਚਨ ਪੜ੍ਹਦੇ ਹਾਂ, ਆਪ ਹਾਥ ਦੈ ਮੁਝੇ ਉਭਰੀ ਹੈ, ਮੈਨੂੰ ਨਾ ਹੱਥ ਦੇ ਕੇ ਆਪ ਉਭਾਰ ਲੈ,
ਇਸ ਤਰੀਕੇ ਨਾਲ ਚੁੱਕ ਲੈ। ਕਿੱਥੋਂ ਚੁੱਕਣਾ ਜੀ, ਕਿਹੜੀ ਮੁਸੀਬਤ ਹੈ ਜਿਹਦੇ ਤੋਂ ਤੁਸੀਂ ਮੰਗ ਕਰ ਰਹੇ ਹੋ ਕਿ ਮੈਨੂੰ ਹੱਥ ਦੇ ਕੇ ਉਭਾਰ ਲੈ? ਆਪ ਹੱਥ ਦੇ ਮੁਝੇ ਉਭਰੀ ਹੈ, ਕਾਹਦੇ ਤੋਂ? ਮਰਨ ਕਾਲ ਕਾ ਤ੍ਰਾਸ ਨਿਵਰੀ ਹੈ। ਮਰਨ ਕਾਲ ਆਵੇ ਤੇ ਲੱਖ ਵਾਰੀ ਆਵੇ, ਉਹਦਾ ਤ੍ਰਾਸ ਕਿਉਂ ਆਵੇ? ਤ੍ਰਾਹ ਕਿਉਂ ਨਿਕਲੇ? ਡਰ ਕਿਉਂ ਜਾਵਾਂ ਮੈਂ? ਡਰ ਨਾਂ ਦੀ ਚੀਜ਼ ਹੀ ਕੋਈ ਨਹੀਂ। ਮੌਤ ਬਿਲਕੁਲ ਨੰਗਾ ਤਾਂਡਵ ਕਰ ਰਹੀ ਹੈ ਉੱਥੇ, ਚਾਰ ਛਪੇਰੇ ਸ਼ਮਸ਼ੀਰਾਂ ਤੇ ਬੰਦੂਕਾਂ ਤੀਰ ਚੱਲ ਰਹੇ ਨੇ, ਖੁੱਲੇ ਹੋਏ ਨੇ ਚਾਰ ਛਪੇਰੇ। ਉਸ ਰੂਪ ਵਿੱਚ ਬੰਦੂਕਾਂ ਨੇ ਮੂੰਹ, ਉਸ ਰੂਪ ਵਿੱਚ ਮੁਗਲਾਂ ਨੇ ਆਹੂ ਲਾਣੇ ਕੀਤੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਬੰਦਗੀ ਦੀ ਉਸ ਜਗਦੀ ਹੋਈ ਲੱਖ ਲੱਖ ਜਿਹੜੀ ਹੈ ਸ਼ਮਾ ਹੱਥ ਵਿੱਚ ਸਾਜ਼ ਫੜਦੀ ਹੈ, ਆਸਾ ਦੀ ਵਾਰ ਗਾ ਰਹੀ ਹੈ, ਸਾਡੇ ਲਈ ਪ੍ਰੇਰਨਾ ਹੈ। ਜੀਵਨ ਸਾਵਾ ਨਹੀਂ ਰਹਿੰਦਾ, ਜੀਵਨ ਦੇ ਵਿੱਚ ਦੁੱਖ ਸੁੱਖ ਇਹ ਸੁਮੇਲ ਆ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਫਰਜਿੰਦ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਿਬਜ਼ਾਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸੀਂ ਬਚਨ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇ ਅਰ ਭੈ ਨਹੀਂ ਜਾਂ ਕਹਿ ਕੰਚਨ ਮਾਟੀ ਮਾਨੈ। ਇਹਦੀ ਐਗਜੈਕਟ ਪ੍ਰੈਕਟੀਕਲ ਐਗਜ਼ਾਮਪਲ ਆ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਇਸ ਰੂਪ ਵਿੱਚ ਸਿਖਾਉਂਦੇ ਨੇ। ਖੈਰ, ਜਿਵੇਂ ਆਸਾ ਦੀ ਵਾਰ ਦਾ ਭੋਗ ਪੈਂਦਾ ਹੈ ਤੇ ਮਹਾਰਾਜ ਨੂੰ ਫਿਰ ਸਿੱਖ ਕਹਿੰਦੇ ਨੇ, ਮਹਾਰਾਜ ਤੁਸੀਂ ਹੁਣ ਜਿਹੜਾ ਹੈਗਾ ਦਰਿਆ ਪਾਰ ਕਰ ਜਾਓ। ਤੇ ਮੈਂ ਵੀ ਬੇਨਤੀ ਕਰ ਦੇਵਾਂ, ਹਾਲਾਂਕਿ ਮੈਂ ਡਿਟੇਲ ਡਿਸਕਸ਼ਨ ਇਸ ਕਰਕੇ ਨਹੀਂ ਜਾ ਰਿਹਾ, ਆਈ ਗੋਟ ਟੂ ਇਮੋਸ਼ਨਲ ਸਮ ਟਾਈਮ ਐਂਡ ਦੈਟਸ ਵਾਈ ਇਟ ਗਿਵ ਮੀ ਐਕਚੁਅਲੀ ਹਾਰਡ ਟਾਈਮ ਟੂ ਸੇ ਸਮਥਿੰਗ ਔਰ ਟੂ ਐਕਸਪਲੇਨ ਓਵਰ ਹੇਅਰ। ਦੈਟਸ ਵਾਈ ਮੈਂ ਇੰਨੀ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਫਿਰ ਮੇਰੇ ਲਈ ਹਾਰਡ ਹੋ ਜਾਏਗਾ ਕਹਿ ਪਾਉਣਾ। ਪਰ ਉਹਦੇ 'ਚ ਇਹ ਹੈਗਾ ਕਿ ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ, ਨਾ ਕੋਈ ਕਿਸੇ ਦੀ ਕਲਪਨਾ ਦੀ ਲਿਖੀ ਹੋਈ ਦਾਸਤਾਨ ਹੈ। ਇਹ 300 ਸਾਲ ਪਹਿਲਾਂ ਜੋ ਕੁਝ ਧਰਤੀ 'ਤੇ ਪਟਲ 'ਤੇ ਰਿਐਲਿਟੀ 'ਚ ਵਾਪਰਿਆ ਨਾ, ਐਗਜੈਕਟ ਉਹਦਾ ਹੂਬ ਹੂ ਨਕਸ਼ਾ ਹੈ। ਤਵਾਰੀਖ ਨੇ ਉਹ ਰੰਗ ਬਿਆਨ ਕੀਤੇ ਨੇ। ਜਿਹੜੀ ਮੈਂ ਬਾਤ ਕਹਿ ਰਿਹਾ ਸੀਗਾ ਨਾ ਕਿ ਲੋਕਾਂ 'ਚ ਉਹ ਨਜ਼ਰ ਨਹੀਂ ਤੇ ਮੁਸਲਮਾਨਾਂ ਨਾਲ ਲੜਾਈ ਹੈ, ਉਹਨਾਂ ਦੀ ਸਲਤਨਤ ਆ, ਮੁਗਲ ਹਾਕਮ, ਉਹ ਸਾਰੇ ਕਾਸੇ ਵਾਸਤੇ ਇਹ ਇਲਜ਼ਾਮ ਅਹਿਦ ਕਰਾਉਂਦੇ ਨੇ ਆਪਣੇ ਸਿਰ ਦੇ ਉੱਤੇ ਸਾਰਾ ਜ਼ੁਲਮ ਕਰਨ ਦਾ। ਪਰ ਮੁਸਲਮਾਨ ਲਿਖਾਰੀਆਂ ਨੂੰ ਕਦੀ ਪੜ੍ਹ ਕੇ ਦੇਖੋ। ਮੈਂ ਹਕੀਮ ਅੱਲਾ ਯਾਰ ਖਾਂ ਜੋਗੀ ਦੇ ਅਸਲ ਬਚਨ ਕੋਟ ਕਰਦਾ, ਸ਼ਾਇਦ ਕੱਲ੍ਹ ਵੀ ਬਾਤ ਹੋ ਰਹੀ ਹੋਏਗੀ, ਉਹ ਜ਼ਿਕਰ ਕਰਦਾ ਨਾ, ਇਨਸਾਫ ਕਰੇ ਜੀ ਸੇ ਜ਼ਮਾਨਾ ਤੋ ਯਕੀਨ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਿੱਥੇ ਲੱਭੋਗੇ ਸਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ? ਐਸੇ ਹਾਲਾਤਾਂ ਦੇ ਵਿੱਚ ਵੀ ਖੁਦਾ ਦੀ ਪ੍ਰਸਤਗੀ ਰੱਖਣ ਵਾਲੀ ਹਸਤੀ ਰੱਬ ਦੀ ਬੰਦਗੀ 'ਚ ਬੈਠੀ ਹੈ। ਇਹ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਭਾਈ ਨੰਦ ਲਾਲ ਕਲਮਸਾਨੀ ਕਰਦਾ ਹੈ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਲਫ਼ਜ਼ਾਂ ਨੂੰ ਪਰੋਂਦਾ ਆ। ਤੇ ਜਦੋਂ ਕੋਈ ਉਹਨੂੰ ਪੁੱਛਦਾ ਹੈ ਨਾ, ਭਾਈ ਨੰਦ ਲਾਲ ਮਨੁੱਖਾ ਜ਼ਿੰਦਗੀ ਦਾ ਮਕਸਦ ਕੀ ਹੈ, ਪਰਪਜ਼ ਕੀ ਹੈ, ਅਸੀਂ ਅਕਸਰ ਪੜ੍ਹਦੇ ਹਾਂ ਵਟ ਇਜ਼ ਦ ਪਰਪਜ਼ ਆਫ ਆਵਰ ਹਿਊਮਨ ਲਾਈਫ, ਦੈਟ ਟਾਈਮ ਭਾਈ ਨੰਦ ਲਾਲ ਜੀ ਆਨਸਰਸ ਇਨ ਦੈਟ ਇਨ ਹਿਜ਼ ਰਾਈਟਿੰਗਸ, ਹੀ ਵਾਜ਼ ਸੇਇੰਗ, ਜਿਹੜੀ ਕਿਤਾਬ 'ਚ ਪੜ੍ਹਦੇ ਹਾਂ ਬੰਦਗੀ ਨਾਮਾ, ਜਿਹਦਾ ਸਿਰਨਾਮਾ ਉਹਨਾਂ ਨੇ ਲਿਖਿਆ ਸੀਗਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਪੇਸ਼ ਕੀਤੀ ਨਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰੀ ਪੜ੍ਹੀ ਤੇ ਪੜ੍ਹ ਕੇ ਕਿਹਾ, ਨੰਦ ਲਾਲ ਕਿਤਾਬ ਬੜੀ ਵਧੀਆ, ਬਹੁਤ ਕਮਾਲ ਦਾ ਲਿਖਿਆ ਈ, ਪਰ ਸਿਰਨਾਵਾਂ ਠੀਕ ਨਹੀਂ ਗਾ। ਕਹਿੰਦਾ, ਮਹਾਰਾਜ ਸਾਰੀ ਕਿਤਾਬ 'ਚ ਬਾਤ ਤੇ ਬੰਦਗੀ ਦੀ ਕੀਤੀ ਹੈ, ਇਸੇ ਕਰਕੇ ਸਿਰਨਾਵਾਂ ਬੰਦਗੀ ਨਾਮਾ ਲਿਖਿਆ। ਸਾਹਿਬ ਕਹਿੰਦੇ, ਤਾਂ ਹੀ ਤੇ ਕਹਿ ਰਿਹਾ, ਜਿਸ ਕਿਤਾਬ ਵਿੱਚ ਇੰਨੀ ਬੰਦਗੀ ਦੀ ਬਾਤ ਹੋਏ ਉਹਦਾ ਨਾਂ ਬੰਦਗੀ ਨਾਮਾ ਨਹੀਂ, ਉਹਦਾ ਨਾਂ ਜ਼ਿੰਦਗੀ ਨਾਮਾ ਹੋਣਾ ਚਾਹੀਦਾ। ਇਹ ਜ਼ਿੰਦਗੀ ਦੀ ਤਸਵੀਰ ਆ। ਉਸੇ ਦੇ ਵਿੱਚ ਭਾਈ ਨੰਦ ਲਾਲ ਜੀ ਨੇ ਇੱਕ ਜਗ੍ਹਾ ਤੇ ਜਵਾਬ ਦਿੰਦਿਆਂ ਕਿਹਾ ਸੀਗਾ, ਕਿਸੇ ਨੇ ਪੁੱਛਿਆ ਸੀ ਜ਼ਿੰਦਗੀ ਕਾਹਦੇ ਲਈ ਮਿਲੀ ਏ, ਉਹਨਾਂ ਬਚਨ ਕਿਹਾ, ਬੰਦਾ ਪੈਦਾ ਸ਼ੁੱਧ ਬਰ ਆਏ ਬੰਦਗੀ, ਖੁਸ਼ ਇਲਾਜੇ ਹਸਤ ਬਹਿਰ ਬੰਦਗੀ। ਬੰਦਾ ਧਰਤੀ ਤੇ ਅੰਨ ਖਾਣ ਲਈ ਇਕੱਲਾ ਪੈਦਾ ਨਹੀਂ ਹੋਇਆ, ਬੰਦਾ ਧਰਤੀ ਤੇ ਇਕੱਲੇ ਕੱਪੜੇ ਹੰਡਾਉਣ ਲਈ ਪੈਦਾ ਨਹੀਂ ਹੋਇਆ, ਬੰਦਾ ਧਰਤੀ ਤੇ ਸਿਰਫ ਰੰਗ ਤਮਾਸ਼ੇ ਵੇਖਣ ਲਈ ਪੈਦਾ ਨਹੀਂ ਹੋਇਆ, ਬੰਦੇ ਨੂੰ ਜ਼ਿੰਦਗੀ ਬੰਦਗੀ ਦੇ ਵਾਸਤੇ ਮਿਲੀ ਹੈ। ਬੰਦਾ ਪੈਦਾ ਸ਼ੁੱਧ ਬਰ ਆਏ ਬੰਦਗੀ, ਖੁਸ਼ ਇਲਾਜੇ ਹਸਤ ਬਹਿਰ ਜ਼ਿੰਦਗੀ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜਿਨ੍ਹਾਂ ਦੇ ਨਜ਼ਮਕਾਰ ਇਹੋ ਜਿਹੇ ਸੰਦੇਸ਼ ਸਮਝਾਉਂਦੇ, ਉਹ ਗੁਰੂ ਸਾਹਿਬ ਆਪ ਬੰਦਗੀ ਦੀ ਤਸਵੀਰ ਨੇ। ਅਜੇ ਮੈਂ ਇੱਥੋਂ ਦੀ ਬਾਤ ਕਰ ਰਿਹਾ, ਜਦੋਂ ਵਕਤ ਬਣਿਆ ਤੁਹਾਨੂੰ ਕੱਚੀ ਗੜੀ ਦੀ ਰਾਤ ਦੀ ਤਸਵੀਰ ਵਿਖਾਵਾਂਗੇ, ਹਕੀਮ ਅੱਲਾ ਯਾਰ ਖਾਂ ਜੋਗੀ ਦੀਆਂ ਨਜ਼ਮਾਂ ਦੇ ਵਿੱਚ। ਜਦੋਂ ਉਹ ਬਿਆਨ ਕਰੇਗਾ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਰਾਤ ਕਿਵੇਂ ਗੁਜ਼ਾਰਦੇ, ਉੱਥੇ ਦਿਨ ਕਿਵੇਂ ਚੜ੍ਹਦਾ, ਉੱਥੇ ਸ਼ਾਮ ਕਿਵੇਂ ਪੈਂਦੀ, ਤੁਸੀਂ ਦੇਖੋਗੇ ਕਿ ਕਿਆ ਹੈਰ ਤੰਗੇਜ਼ ਕ੍ਰਿਸ਼ਮਾ ਸਾਰੇ ਦਾ ਸਾਰਾ। ਖੈਰ, ਜਿਹੜੀ ਮੈਂ ਬਾਤ ਕਰ ਰਿਹਾ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਆਸਾ ਕੀ ਵਾਰ ਦਾ ਆਪ ਭੋਗ ਪਾਇਆ, ਸਿੱਖਾਂ ਨੇ ਕਿਹਾ ਮਹਾਰਾਜ ਤੁਸੀਂ ਆਪਣਾ ਜਿਹੜਾ ਹੈਗਾ ਜਥਾ ਲੈ ਕੇ ਨਿਕਲੋ। ਮਹਾਰਾਜ ਜਥਾ ਲੈ ਕੇ ਨਿਕਲਦੇ ਨੇ, ਮਗਰੇ ਹੀ ਸਾਹਿਬਜ਼ਾਦਾ ਅਜੀਤ ਸਿੰਘ
ਉਹ ਦੁਸ਼ਮਣਾਂ ਨੂੰ ਠੱਲ ਪਾ ਰਹੇ ਨੇ। ਪਰ ਉਸੇ ਵਕਤ ਭਾਈ ਉਦੈ ਸਿੰਘ ਦਾ ਜਿਹੜੇ ਜਥਾ ਹੈ ਉਹ ਵੇਖਦਾ ਵੀ ਸਾਹਿਬਜ਼ਾਦਾ ਅਜੀਤ ਸਿੰਘ ਘੇਰੇ 'ਚ ਆ ਰਹੇ ਨੇ। ਉਹਨਾਂ ਨੇ ਇੱਕਦਮ ਅੱਗੇ ਵੱਧ ਕੇ ਸਾਹਿਬਜ਼ਾਦਾ ਅਜੀਤ ਸਿੰਘ ਨੇ ਕਿਹਾ ਕਿ ਤੁਸੀਂ ਨਿਕਲੋ, ਮੈਂ ਇਹਨਾਂ ਨੂੰ ਜਿਹੜਾ ਹੈਗਾ ਰੋਕਦਿਆਂ ਹੋਇਆ ਪਿੱਛੇ ਆਉਂਦਾ ਵਾਂ। ਅਤੇ ਤਵਾਰੀਖ ਇਹ ਕਹਿੰਦੀ ਹੈ ਉਹਨਾਂ ਦਾ ਸਮੁੱਚਾ ਜਥਾ ਜਿਹੜਾ ਸੀਗਾ ਉਹ ਸਾਰਾ ਸ਼ਹੀਦ ਪਾ ਗਿਆ। ਜਿਹੜੇ ਸਿੱਖ ਸਰਦਾਰ ਉਦੈ ਸਿੰਘ ਸੀਗੇ ਉਹ ਆਪ ਬੜੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਪਰ ਉਹਨੇ ਜ਼ਖਮ ਦੇ ਬਾਵਜੂਦ ਵੀ ਉਹ ਜਿਹੜਾ ਦਰਿਆ ਸਰਸਾ ਪਾਰ ਕਰ ਗਏ, ਜੋ ਕੋਟਲਾ ਨਿਹੰਗ ਜਾ ਕੇ ਉਹ ਫਿਰ ਪੂਰੀ ਸ਼ਹਾਦਤ ਪ੍ਰਾਪਤ ਕਰਦੇ ਨੇ। ਇਤਿਹਾਸ ਦੇ ਉਹ ਸਾਰੇ ਰੰਗ ਨੂੰ ਤੁਸੀਂ ਵੇਖਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਦਿਨ ਚੜ੍ਹ ਗਿਆ ਹੈ, ਚੜ੍ਹਦੇ ਹੋਏ ਦਿਨ ਦੇ ਨਾਲ ਰੋਪੜ ਵਾਲੇ ਪਾਸੇ ਨੂੰ ਰੁੱਖ ਜਿਹੜਾ ਹੈ ਰੁਖਸਤ ਹੁੰਦੇ ਨੇ, ਉਸ ਰੂਪ ਵਿੱਚ ਉਸ ਪਾਸੇ ਨੂੰ ਜਾਣਾ ਕਰਦੇ ਨੇ। ਉਸੇ ਸਮੇਂ ਹੀ ਪਰਿਵਾਰ ਦਾ ਇੱਕ ਬਹੁਤ ਛੋਟਾ ਜਿਹਾ ਹਿੱਸਾ, ਦੇਖੋ ਇਤਿਹਾਸ ਬੰਦੇ ਨਹੀਂ ਬਣਾਉਂਦੇ, ਬੰਦੇ ਇਤਿਹਾਸ ਦੇ ਵਿੱਚ ਸਿਰਫ ਅਤੇ ਸਿਰਫ ਇੱਕ ਪਿਆਦੇ ਦੀ ਤਰ੍ਹਾਂ, ਇੱਕ ਜਸਟ ਮੋਹਰਿਆਂ ਦੀ ਤਰ੍ਹਾਂ ਰੋਲ ਪਲੇ ਕਰਦੇ ਨੇ। ਇਤਿਹਾਸ ਦੀ ਸਿਰਜਣਾ ਮਦਰ ਨੇਚਰ ਕਰਦੀ ਹੈ, ਕਰਤਾਰ ਦੀ ਕੁਦਰਤ ਕਰਦੀ ਹੈ, ਵਿਧੀ ਦਾ ਵਿਧਾਨ ਜਿਹੜਾ ਵਿਧਾਤਾ ਆ ਕੜਨ ਵਾਲਾ, ਇਹ ਯੂਰਪੀਅਨ ਰਾਈਟਰਸ ਨੇ ਰੀਸੈਂਟਲੀ ਮੰਨਿਆ, ਕੋਈ 20-30 ਸਾਲ ਪਿਛਲੇ ਦੀਆਂ ਲਿਖਤਾਂ ਦੇ ਵਿੱਚ ਜਿਹੜੀਆਂ ਨੇ, ਆਲਮੋਸਟ ਜਿਹੜਾ ਹੈਗਾ ਪੋਸਟ ਮਾਡਰਨਿਜ਼ਮ ਦਾ ਲਿਟਰੇਚਰ ਜਿਹੜਾ ਪੜ੍ਹਦੇ ਹਾਂ ਉਹਦੇ ਸਾਨੂੰ ਜਾ ਕੇ ਪਤਾ ਲੱਗਦਾ, ਉਹ ਕਹਿੰਦੇ ਸੀ, ਮੰਨਦੇ ਹੁੰਦੇ ਸੀ, ਬੰਦਾ ਇਤਿਹਾਸ ਦੀ ਮਾਂ ਆ, ਬੰਦਾ ਇਤਿਹਾਸ ਨੂੰ ਜਨਮ ਦਿੰਦਾ ਆ। ਉਹ ਕਹਿੰਦੇ ਨਹੀਂ, ਮਦਰ ਨੇਚਰ ਇਤਿਹਾਸ ਦੀ ਮਾਂ ਆ, ਕੁਦਰਤ ਦਾ ਇੱਕ ਵੱਡਾ ਨਿਜ਼ਾਮ ਉਹ ਰੂਪ ਦੇ ਚ ਘੜਦਾ ਹੈਗਾ ਸਾਰੇ ਦੀ ਸਾਰੀ। ਇਹ ਕੁਦਰਤ ਦਾ ਇੱਕ ਨਵਾਂ ਇੱਥੇ ਰੰਗ ਅਸੀਂ ਵੇਖਦੇ ਹੈਗੇ ਹਾਂ, ਜਿਹੜਾ ਸ਼ਾਇਦ ਉਸ ਲੈਵਲ 'ਤੇ ਕਿਸੇ ਨੇ ਵੀ ਕਲਪਿਆ ਚਿਤਵਿਆ ਅਤੇ ਸੋਚਿਆ ਨਹੀਂ ਹੋਏਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਫਰਜਿੰਦ, ਉਹਨਾਂ ਦੇ ਲਖ ਅਤੇ ਜ਼ਿਗਰ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਬਜ਼ੁਰਗ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਉਮਰ ਦੇ ਇਸ ਪੜਾਅ ਤੱਕ ਬੜਾ ਕੁਝ ਹੰਢਾਇਆ, ਬੜਾ ਕੁਝ ਵੇਖਿਆ, ਪਰ ਅਜੇ ਕੁਦਰਤ ਕਹਿੰਦੀ ਹੈ ਨਾ ਮਾਂ, ਅਜੇ ਤੈਨੂੰ ਇੱਕ ਨਵੇਂ ਲੈਵਲ 'ਤੇ ਲੈ ਕੇ ਜਾਣਾ ਹੈ। ਮਾਂ ਗੁਜਰੀ, ਤੈਨੂੰ ਅਸਲ ਦੇ ਵਿੱਚ ਤਵਾਰੀਖ ਦੇ ਉਸ ਕਿਰਦਾਰ ਦੇ ਤੌਰ ਤੇ ਸਥਾਪਿਤ ਕਰਨਾ ਆ, ਜਦੋਂ ਕੋਈ ਤੇਰਾ ਜ਼ਿਕਰ ਕਰੇਗਾ ਧਰਤੀ ਤੇ ਕੋਈ ਮਾਂ, ਕੋਈ ਦਾਦੀ, ਕੋਈ ਇਸਤਰੀ ਤੇਰੇ ਮੁਕਾਬਲੇ ਖੜੀ ਨਹੀਂ ਕੀਤੀ ਜਾ ਸਕੇਗੀ। ਏਡਾ ਵੱਡਾ ਕਦ ਉਹਦੇ ਮੁਕਾਬਲੇ ਤੇ ਕਿਹਨੂੰ ਲਿਆਓਗੇ? ਸੱਚਾਈ ਇਹ ਹੈ, ਤੁਸੀਂ ਦੇਖੋ ਇਸ ਰੂਪ ਵਿੱਚ ਬਾਤ ਬਣਨੀ ਹੈ। ਇੱਥੇ ਹੀ ਸਰਸਾ ਦੇ ਕੰਢੇ ਜਦੋਂ ਸਾਰੀ ਰਾਤ ਜੰਗ ਹੋ ਰਹੀ ਹੈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਕੁਝ ਸਿੱਖ, ਜਿਨ੍ਹਾਂ ਦੀ ਗਿਣਤੀ ਕੋਈ 40 ਤੇ ਥੋੜੀ ਜਿਹੀ ਵੱਧ ਦੱਸੀ ਜਾ ਰਹੀ ਹੈ, 1-2 ਸੋਰਸ ਸਾਡੇ ਦੱਸ ਰਹੇ ਨੇ, ਉਹਨਾਂ ਨੂੰ ਲੈ ਕੇ ਮਹਾਰਾਜ ਰੋਪੜ ਵਾਲੇ ਪਾਸੇ ਵੱਧਦੇ ਨੇ। ਇੱਥੇ ਮਾਤਾ ਗੁਜਰੀ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਕੁੰਮੇ ਮਾਸ਼ਕੀ ਜਿਹੜਾ ਪਾਣੀ ਦੀਆਂ ਮਸ਼ਕਾਂ ਢੋਂਦਾ ਸੀਗਾ, ਇਹਦੀ ਝੁੱਗੀ ਹੈ, ਇਹਦੇ ਵਿੱਚ ਇੱਥੇ ਜਿਹੜਾ ਹੈਗਾ ਇਹਨਾਂ ਦਾ ਠਹਿਰਾ ਹੁੰਦਾ, ਇਹ ਇੱਥੇ ਵਿਛੜ ਕੇ ਇੱਥੇ ਰਹਿ ਜਾਂਦੇ ਨੇ। ਇੰਝ ਕਹਿ ਲਓ ਕਿ ਹੁਣ ਦੋ ਜੋੜੇ ਬਣ ਗਏ ਨੇ ਉਸ ਰੂਪ ਦੇ ਵਿੱਚ। ਇਹ ਜੋੜਿਆਂ ਨੇ ਜੋ ਕਿਰਦਾਰ ਜੋ ਨਿਭਾਉਣਾ ਹੈ ਉਹ ਅਸੀਂ ਫਿਰ ਤਵਾਰੀਖ 'ਚ ਅੱਗੇ ਜਾ ਕੇ ਵੇਖਦੇ ਹਾਂ। ਖੈਰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਰੋਪੜ ਅਤੇ ਰੋਪੜ ਤੋਂ ਫਿਰ ਚਮਕੌਰ ਵਾਲੇ ਪਾਸੇ ਨੂੰ ਮੂੰਹ ਕਰਦੇ ਨੇ। ਤਵਾਰੀਖ ਦੇ ਅੱਗੇ ਅਗਲੇ ਰੰਗ ਬਿਆਨ ਕਰਾਂਗਾ। ਛੋਟਾ ਜਿਹਾ ਕਵੀ ਜਿਹਨੂੰ ਕਵੀ ਹਕੀਮ ਅੱਲਾ ਯਾਰ ਖਾਂ ਜੋਗੀ ਨੂੰ ਯਾਦ ਕਰਦੇ ਹਾਂ, ਕਿਉਂਕਿ ਕੁਝ ਰੰਗ ਐਸੇ ਨੇ ਜਿਹੜੇ ਸ਼ਾਇਦ ਅਸੀਂ ਉਸ ਲੈਵਲ 'ਤੇ ਵੇਖੀ ਉਹਦੀ ਨਜ਼ਮ ਦੇ ਵਿੱਚੋਂ ਸਾਨੂੰ ਜ਼ਿਆਦਾ ਚੰਗੇ ਲੱਗਣਗੇ। ਉਹ ਇੱਕ ਜਗ੍ਹਾ ਜਦੋਂ ਜ਼ਿਕਰ ਕਰਦਾ ਆਪਣੀ ਨਜ਼ਮ ਗੰਜੇ ਸ਼ਹੀਦਾਂ ਦੀ ਬਿਲਕੁਲ ਸ਼ੁਰੂਆਤ ਦੇ ਵਿੱਚ, ਉਹ ਕਹਿੰਦਾ ਕਿ ਸਿੱਖ ਗੁਰੂ ਸਾਹਿਬ ਦੇ ਨਾਲ ਅਤੇ ਗੁਰੂ ਸਾਹਿਬ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸਰਸਾ ਦਰਿਆ ਕ੍ਰੋਸ ਕਰ ਰਹੇ ਨੇ, ਰੋਪੜ ਵਾਲੇ ਪਾਸੇ ਚਮਕੌਰ ਵਾਲੇ ਪਾਸੇ ਵੱਧ ਰਹੇ ਨੇ। ਘੋੜਿਆਂ ਦੀਆਂ ਕਾਠੀਆਂ 'ਤੇ ਲਗਾਮਾਂ ਫੜ ਕੇ ਗੁਰੂ ਸਾਹਿਬ ਦੇ ਇਹ ਸਿੱਖ ਪਿੱਛੇ ਮੁੜ ਕੇ ਸਰਸਾ ਦਰਿਆ ਵੱਲ ਦੇਖਦੇ ਨੇ, ਤੇ ਜੋ ਫਿਰ ਨਕਸ਼ ਬਣਦਾ ਹੈ ਉਹਨੂੰ ਉਸਨੇ ਕਲਮਬੱਧ ਕੀਤਾ। ਕਹਿੰਦਾ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਦੂਰ ਤੋਂ ਦਰਿਆ ਦੇ ਕੰਢੇ ਦਿਸਦੇ ਨੇ। ਜਿਹੜੇ ਉਹ 500 ਦੇ ਕਰੀਬ ਸਰੀਰ ਇਕੱਠੇ ਤੁਰੇ ਸੀਗੇ ਉਹਦੇ ਚੋਂ ਕੋਈ 450 ਤੋਂ ਵੱਧ ਸਰੀਰ ਜਿਹੜਾ ਹੈਗਾ ਜਾਮੇ ਸ਼ਹਾਦਤ ਪੀ ਚੁੱਕਾ ਹੈ ਇੱਥੇ। ਉਹ ਕਹਿੰਦਾ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਸਰਸਾ ਮੇਂ ਡੂਬੇ ਹੋਏ ਪਿਆਰੇ ਨਜ਼ਰ ਆਏ, ਜਿਨ੍ਹਾਂ ਨੂੰ ਇਸ਼ਕ ਸੀ, ਜਿਨ੍ਹਾਂ ਨਾਲ ਪਿਆਰ ਸੀਗਾ, ਜਿਹੜੇ ਉਹਨਾਂ ਦੇ ਆਪਣੇ ਭਾਈ ਸੀਗੇ, ਜਿਹੜੇ ਆਪਣੇ ਗੁਰਸਿੱਖ ਸੀਗੇ, ਜਿਹੜੇ ਪਰਿਵਾਰ ਦੇ ਤੌਰ 'ਤੇ ਉਸ ਰੂਪ ਦੇ ਸੀਗੇ, ਉਹਨਾਂ ਤੋਂ ਆਪਣੇ ਵਿਛੜ ਗਏ ਨੇ, ਸ਼ਹਾਦਤਾਂ ਪਾ ਚੁੱਕੇ ਨੇ। ਕਹਿੰਦਾ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਸਰਸਾ ਮੇਂ ਡੂਬੇ ਹੋਏ ਪਿਆਰੇ ਨਜ਼ਰ ਆਏ, ਯੇ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ, ਬਿਫਰੇ ਹੋਏ ਗੁਰੂ ਕੇ ਦੁਲਾਰੇ ਨਜ਼ਰ ਆਏ। ਇਹ ਸਾਰੇ ਵੇਖ ਕੇ ਉਹਨਾਂ ਕਿਹਾ ਦੁਸ਼ਮਣ ਨੇ ਕੀਤਾ ਕੀ ਹੈ ਸਾਡੇ ਨਾਲ, ਇਹ ਆਖਰਕਾਰ ਦੁਸ਼ਮਣ ਨੇ ਕਿਸ ਰੂਪ ਦੇ ਵਿੱਚ, ਕਿਸ ਕਿਸਮ ਦੇ ਨਾਲ ਇਹ ਸਹੁੰ ਚੁੱਕ ਕੇ ਤੇ ਸਾਰੇ ਦਾ ਸਾਰਾ ਸਾਡਾ ਨੁਕਸਾਨ ਕਰਨਾ ਇਸ ਤਰੀਕੇ ਨਾਲ ਚਾਹਿਆ ਹੈਗਾ। ਹਕੀਮ ਅੱਲਾ ਯਾਰ ਖਾਂ ਜੋਗੀ ਮੋਮਨ ਲਖਾਰੀ
ਉਹ ਕਹਿੰਦਾ ਇਹ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ, ਬਿਫਰੇ ਹੋਏ ਗੁਰੂ ਕੇ ਦੁਲਾਰੇ ਨਜ਼ਰ ਆਏ, ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇ ਰਣ ਕੀ, ਵਰਨਾ ਮੱਟੀ ਤੱਕ ਉਡਾ ਦੇ ਦੁਸ਼ਮਨ ਕੇ ਚਮਨ ਕੀ। ਹੁਣ ਆਹ ਜਿਹੜੀ ਬਾਤ ਆ, ਇਹ ਮੈਂ ਹਕੀਮ ਜੀ ਦੀ ਦੇਖਦਾ ਆ, ਮੈਂ ਸੋਚਦਾ ਹਕੀਮ ਜੀ ਇਹ ਗੱਲ ਕਿਉਂ ਲਿਖ ਰਹੇ ਹੋ ਤੁਸੀਂ, ਅੱਲਾ ਯਾਰ ਖਾਂ ਜੀ ਤੁਸੀਂ ਇਹ ਬਾਤ ਕਿਉਂ ਲਿਖੀ ਦੀ, ਇੰਟਰਪ੍ਰੀਟੇਸ਼ਨ ਦੇਖੋ ਫਿਰ ਦਾਨੇ ਲੋਕ ਕਿਵੇਂ ਕਰਦੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਮੈਂ ਬੀਤੇ ਕੱਲ ਬਾਤ ਸ਼ੁਰੂ ਕੀਤੀ ਸੀ, ਲੋਕੀ ਕਹਿੰਦੇ ਐਵਰੀਥਿੰਗ ਇਜ਼ ਫੇਅਰ ਇਨ ਲਵ ਐਂਡ ਵਾਰ। ਗੁਰੂ ਗੋਬਿੰਦ ਸਿੰਘ ਸਾਹਿਬ ਉਹ ਹਸਤੀ ਹੈ ਜਿਨ੍ਹਾਂ ਕਿਹਾ ਬਿਲਕੁਲ ਨਹੀਂ, ਜੇ ਜੰਗ ਵੀ ਲੜਨੀ ਹੈ ਤੇ ਬਿਲਕੁਲ ਫੇਅਰ ਹੋ ਕੇ ਲੜਨੀ ਹੈ, ਅਨਫੇਅਰ ਨਹੀਂ। ਇਹ ਅਸੂਲ ਹੀ ਨਹੀਂ ਕਿ ਕਿਤੇ ਮਾੜਾ ਜਿਹਾ ਵੀ ਅਨਫੇਅਰ ਹੋਇਆ ਜਾਏ। ਹਕੀਮ ਜੀ ਇੱਥੇ ਇੱਕ ਜ਼ਿਕਰ ਹੋਰ ਕਰਦੇ ਨੇ, ਉਹ ਕਹਿੰਦਾ ਉਹ ਮੁਗਲੋ, ਉਹ ਮੋਮਨੋ, ਉਹ ਰਾਜਪੂਤ ਰਾਜਿਓ, ਮੈਂ ਤੁਹਾਡੇ ਤੋਂ ਇਹ ਪੁੱਛਦਾ ਆ, ਸਿੱਖ ਕਹਿ ਰਹੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇ ਰਣ ਕੀ, ਵਰਨਾ ਮੱਟੀ ਤੱਕ ਉਡਾ ਦੇ ਦੁਸ਼ਮਨ ਕੇ ਚਮਨ ਕੀ। ਹੁਣ ਇਹ ਜਿਹੜੀ ਬਾਤ ਕਰ ਰਹੇ ਹੋ ਇਹ ਕਿਉਂ? ਉਹ ਕਹਿੰਦਾ ਇਸ ਕਰਕੇ ਧੋਖਾ ਦਿਆ ਹਰ ਸਿੰਘ ਕੋ, ਪੈਮਾ ਸ਼ਿਕੰਨੋ ਨੇ, ਬੇਮਹਿਰੋ ਨੇ, ਬੇਧਰਮੋ ਨੇ, ਇਮਾਂ ਸ਼ਿਕੰਨੋ ਨੇ। ਕਹਿੰਦੇ ਆਪਣੇ ਆਪ ਨੂੰ ਮੋਮਨ ਨਮਾਜ਼ੀ ਅਖਵਾਉਂਦੇ, ਦੂਜੇ ਆਪਣੇ ਆਪ ਨੂੰ ਬੜੇ ਵੱਡੇ ਦੇਵੀ ਦੇ ਤੇ ਗਊ ਦੇ ਪੁਜਾਰੀ ਅਖਵਾਉਂਦੇ। ਕਹਿੰਦਾ ਸੱਚ ਇਹ ਹੈ ਹਰ ਸਿੱਖ ਨੂੰ ਧੋਖਾ ਦਿੱਤਾ ਇਹਨਾਂ ਪੈਮਾ ਸ਼ਿਕੰਨੋ ਨੇ, ਦੁਨੀਆਂ ਦਾ ਕਿਹੜਾ ਪੈਮਾਨਾ ਲਿਆ ਕੇ ਇਹਨਾਂ ਨੂੰ ਤੱਕੜੀ ਵਿੱਚ ਪਾ ਕੇ ਤੋਲੋਗੇ, ਇਹਨਾਂ ਸਹੁੰ ਖਾਣ ਵਾਲਿਆਂ ਨੂੰ ਧੋਖਾ ਦੇਣ ਵਾਲਿਆਂ। ਇਤਨੇ ਵੱਡੇ ਧੋਖੇਬਾਜ਼ ਲੜਨਾ ਤੇ ਮੈਦਾਨ ਦੇ ਵਿੱਚ ਸਹੀ ਤਰੀਕੇ ਨਾਲ ਲੜੋ ਨਾ, ਲੜਨਾ ਹੈ ਤੇ ਉਸ ਕਿਲੇ ਦੇ ਸਾਹਮਣੇ ਖੜੇ ਹੋ ਕੇ ਜਿੱਥੇ ਘੇਰਾ ਪਾਇਆ ਸੀਗਾ ਉੱਥੇ ਆ ਕੇ ਲੜੋ। ਉਹ ਕਹਿੰਦੇ ਸਿੱਖ ਗੁਰੂ ਸਾਹਿਬ ਦੇ ਇਹ ਕਹਿ ਰਹੇ ਨੇ, ਓਏ ਮੁਗਲੋ, ਓਏ ਪਹਾੜੀਓ, ਤੁਸੀਂ ਇਸ ਰੂਪ ਦੇ ਵਿੱਚ ਧੋਖੇਬਾਜ਼ ਹੋਇਓ, ਤੁਸੀਂ ਸਹੁੰ ਖਾ ਕੇ ਸਹੁੰ ਤੋੜੀ ਹੈ, ਤੁਸੀਂ ਇੰਨਾ ਵੱਡਾ ਧੋਖਾ ਕਰਕੇ ਸਾਡੇ ਨਾਲ ਲੜੇ ਹੋ, ਜੇ ਕਿਤੇ ਸਾਡਾ ਗੁਰੂ ਸਾਨੂੰ ਇਜਾਜ਼ਤ ਦੇ ਦੇਣਾ, ਜਿੰਨੀ ਬੇਈਮਾਨੀ ਤੁਸੀਂ ਕੀਤੀ ਏ, ਜੇ ਅਸੀਂ ਇਹਦਾ 2% ਵੀ ਕਰ ਦਿੰਦੇ ਨਾ ਤੁਹਾਡੀ ਨਾਮੋ ਨਿਸ਼ਾਨ ਮਿਟ ਜਾਣਾ ਸੀ ਧਰਤੀ ਤੋਂ। ਬਿਲਕੁਲ ਫੇਅਰ ਇਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ, ਇਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸਿੱਖੀ। ਇਹਦੇ ਵਿੱਚੋਂ ਉਹ ਸਿੱਖ ਧਰਮ ਤੇ ਸਿੱਖ ਜਜ਼ਬਾ ਨਿਕਲਿਆ ਜਿਹਨੂੰ ਧਰਤੀ ਦੇ ਉੱਤੇ ਅੱਜ ਅਸੀਂ 5th ਲਾਰਜੈਸਟ ਰਿਲੀਜਨ ਦੇ ਰੂਪ ਵਿੱਚ ਦੇਖਦੇ ਹਾਂ। ਇਹ ਉਹ ਜਜ਼ਬਾ ਆ ਜਿਹਦੇ ਵਿੱਚੋਂ ਤੁਸੀਂ ਅੱਜ ਗੁਰਦੁਆਰੇ, ਲੰਗਰ, ਸੰਗਤਾਂ, ਪੰਥ ਤੇ ਸਾਰੇ ਦੀ ਸਾਰੀ ਤਾਬੇਦਾਰੀ ਦੇਖਦੇ ਹੋ। ਇਹ ਸਾਰੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਰੀ ਸਥਾਪਤੀ ਕੀਤੀ ਹੈ। ਇੱਥੋਂ ਇਹ ਬਾਤ ਆਪਾਂ ਲਗਾਤਾਰ ਅੱਗਾਂ ਤੋਰਾਂਗੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਬਹੁਤ ਥੋੜ੍ਹੇ ਜਿਹੇ ਭੁੱਖਣ ਭਾਣੇ ਰਾਤ ਦੀ ਠੰਡ ਦੇ ਵਿੱਚ ਠਰੂੰ ਠਰੂੰ ਕਰਦੇ ਹੋਏ ਅਤੇ ਥੋੜ੍ਹੇ ਜਿਹੇ ਅਸਲੇ ਦੇ ਨਾਲ ਜੋ ਤੀਰ ਤਲਵਾਰਾਂ ਅਤੇ ਉਹਨਾਂ ਦੇ ਕੋਲ ਨੇਜੇ ਨੇ ਘੋੜਿਆਂ ਦੀਆਂ ਕਾਠੀਆਂ 'ਤੇ ਸਵਾਰ ਹੋ ਕੇ ਚਮਕੌਰ ਵੱਲ ਨੂੰ ਰੁਖਸਤ ਹੁੰਦੇ ਨੇ ਅਤੇ ਉਹ ਚਮਕੌਰ ਜਗ੍ਹਾ ਜਿੱਥੇ ਜਾ ਕੇ ਅਸੀਂ ਬੀਤੇ ਕੱਲ ਆਉਂਦੇ ਕੱਲ ਬਾਤ ਪਾਵਾਂਗੇ। ਕਹਤੇ ਥੇ ਜਿਸ ਜਗ੍ਹਾ ਹੈ ਆਨਾ ਇਹ ਵਹੀ ਹੈ, ਕੱਲ ਜਹਾਂ ਸੇ ਲੁੱਟ ਕੇ ਹੈ ਜਾਣਾ ਇਹ ਵਹੀ ਹੈ, ਮੱਟੀ ਕਹਿ ਦੇਤੀ ਹੈ ਕਿ ਟਿਕਾਣਾ ਇਹ ਵਹੀ ਹੈ। ਇੱਕ ਐਸੀ ਜਗ੍ਹਾ ਜਿੱਥੇ ਖਾਲਸੇ ਦਾ ਇਮਤਿਹਾਨ ਪੈਂਦਾ ਹੈ। ਸਾਨੂੰ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਲੋਕਾਂ ਕਹਿਣਾ ਸੀਗਾ, ਗੁਰੂ ਗੋਬਿੰਦ ਸਿੰਘ ਸਾਹਿਬ ਕਿਸੇ ਕਾਲਪਨਿਕ ਦੁਨੀਆਂ ਦੇ ਵਿੱਚ ਕਿਸੇ ਕਵਿਤਾ ਦੇ ਜੋਸ਼ 'ਚ ਲਿਖੇ ਗਏ ਹੋ ਵੀ 1.25 ਲੱਖ ਸੇ ਏਕ ਲੜਾਊਂ ਤਬਹਿ ਗੋਬਿੰਦ ਸਿੰਘ ਨਾਮ ਕਹਾਊਂ, ਇਹਨੂੰ ਐਕਚੁਅਲ ਲੈਵਲ 'ਤੇ ਇੱਥੇ ਲੋਕਾਂ ਨੇ ਵੇਖਿਆ। ਇਹ ਤਵਾਰੀਖ ਗਵਾਹ ਹੈ ਇਸ ਗੱਲ ਦੀ ਕਿੱਡੇ ਵੱਡੇ ਮੁਲਖਈਏ ਦੇ ਸਾਹਮਣੇ ਭੁੱਖਣ ਭਾਣੇ 40 ਕਿਸ ਤਰੀਕੇ ਨਾਲ ਜੂਝਦੇ, ਅਤੇ ਇੱਥੇ ਹੀ ਗੁਰੂ ਸਾਹਿਬ ਨੇ ਆਪੇ ਗੁਰਚੇਲਾ ਦੀ ਰੀਤ ਪਾ ਲਈ, ਇੱਥੇ ਹੀ ਗੁਰੂ ਸਾਹਿਬ ਨੇ ਕੁਰਬਾਨੀ ਦਾ ਉਹ ਜਜ਼ਬਾ ਦੱਸਿਆ ਜਿਸ ਜਜ਼ਬੇ ਦੇ ਵਿੱਚ ਆਪ ਸਾਹਮਣੇ ਆਪਣੇ ਆਪਣੇ ਪੁੱਤਰਾਂ ਨੂੰ ਲੋਕੀ ਤੇ ਡੋਲ ਜਿਹੜਾ ਹੈਗਾ ਡੋਲੇ ਲੈਣ ਵਾਸਤੇ ਅਤੇ ਘੋੜੀਆਂ ਦੇ ਉੱਤੇ ਸਜਾ ਕੇ ਅਤੇ ਬਰਾਤਾਂ 'ਚ ਤੋਰਦੇ, ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਲਾੜੀ ਮੌਤ ਵਿਹਾਜਣ ਲਈ ਮੁੱਛ ਫੁੱਟ ਗੱਭਰੂ ਆਪਣਾ ਜਿਹੜਾ ਹੈ ਜਵਾਨ ਪੁੱਤ ਤੋਰੇਗਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਉਸ ਸਾਹਿਬਜ਼ਾਦੇ ਨੂੰ ਜਿੱਦੀ ਅਜੇ ਜਿਹਨੂੰ ਕਿ ਅਰਲੀ ਟੀਨ ਏਜ ਆ 14 ਤੇ ਪਲੱਸ ਕਿੰਨੀ ਕੁ ਉਮਰ ਹੁੰਦੀ ਹੈ, ਇਹ ਸਾਰੇ ਰੰਗ ਨੂੰ ਆਉਂਦੇ ਕੱਲ ਅਸੀਂ ਉਸ ਤਵਾਰੀਖ ਦੇ ਰੰਗ 'ਚ ਦੇਖਾਂਗੇ। ਵੈਸੇ ਜੇ ਡੇਟਸ ਵਾਈਜ਼ ਦੇਖਿਆ ਜਾਏ ਤਾਂ ਚਮਕੌਰ ਦੀ ਜੰਗ ਕੱਲ੍ਹ ਦੀ ਤਾਰੀਖ ਹੋਈ ਹੈ, ਬੀਤੀ ਰਾਤ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਚਮਕੌਰ ਦੀ ਗੜੀ ਦੇ ਵਿੱਚੋਂ ਖਾਲਸੇ ਦਾ ਹੁਕਮ ਮੰਨ ਕੇ ਬਾਹਰ ਨਿਕਲੇ ਸੀ। ਅੱਜ ਦਾ ਜਿਹੜਾ ਦਿਨ ਹੈ ਇਹ ਸਾਰਾ ਦਿਨ ਜਿਹੜਾ ਹੈਗਾ ਗੁਰੂ ਸਾਹਿਬ ਮਾਛੀਵਾੜੇ ਤੱਕ ਉਸ ਰੂਪ ਦੇ ਵਿੱਚ ਜਾਣ ਤੁਰਦਿਆਂ ਹੋਇਆ ਰਾਤੋਂ ਰਾਤ ਜਦੋਂ ਪਹੁੰਚਦੇ ਨੇ ਮਾਛੀਵਾੜੇ ਦੀ ਬਾਤ ਹੁੰਦੀ ਹੈ। ਖੈਰ ਵਿੱਚੋਂ ਵਿੱਚੋਂ ਇਤਿਹਾਸਕ ਰੰਗ ਕੁਝ ਗੁਰਬਾਣੀ ਦੀ ਵਿਚਾਰ ਚੱਲਦੀ ਰਹੇਗੀ। ਸ਼ਹੀਦਾਂ ਨੂੰ ਕੋਟਾਨ ਕੋਟ ਨਮਨ ਕਰਦਿਆਂ ਹੋਇਆਂ ਇੱਥੇ ਹੀ ਸਮਾਪਤੀ। ਸਭ ਪ੍ਰੇਮ ਕਹਿ ਦੇਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।